बोलह स्वामी कुदरत कवन हमारी साध संग नानक जस गायो जो प्रभु की अति प्यारी जेता जियो पिंड सब तेरा तू अंतर जामी पुरख भगवान दासन दास कहे जन नाम को जिहा तू कराहे तिहा हाँ करी बखया अनंत गुणी निधान गुरु कृपा वाहे गुरु वाहे गुरु वाहे गुरु वाहे गुरु वाहे गुरु जप वाहे गुरु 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 जप वाहे गुरु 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 वाहेगुरु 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 वाहे गुरु वाहे गुरु वाहे गुरु वाहे गुरु तुम करो दया करो दया करो दया मेरे साईं साईं
करो दया, करो दया, करो दया, मिल साई साई, करो दया, मिल साई। ऐसी मत दीजे मेरे ठाकुर, ऐसी मत दीजे मेरे ठाकुर, सदा सदा तुझ ध्याई, सदा सदा तुझ ध्याई, तुम करो दया, करो दया, करो दया, मेरे साईं साईं, करो दया, मेरे साईं, तुम करो दया, पानी पक्का पीसो संत आ गए, पानी पक्का पीसो संत आ गए, गुण गोविंद जस गावी, गुण गोविंद जस गावी, सास मन नाम समारे, सास सास मन नाम समारे, एहो विश्राम निध पाई, एहो विश्राम निध पाई, करो दया, करो दया, करो दया, मेरे साईं साईं, करो दया, मेरे साईं, तुम करो दया, करो दया, करो दया मेरे साईं, ऐसी मत दीजे मेरे ठाकुर, ऐसी मत दीजे मेरे ठाकुर, सदा सदा तुझ ध्याई, सदा सदा तुझ ध्याई, तुम करो दया, करो दया, करो दया, मेरे साईं साईं, करो दया मेरे
तुमरी कृपा के मोमान छूट तुमरी कृपा दे मोमान छूट बिनस जाए परमावी बिनस जाए परमाई बिनस जाए परमाई अनंद रूप रवियो सब मधे अनंद रूप रवियो सब मधे जत कत पे खून जाई जत कत पे खून जाई तुम करो दया करो दया करो दया मे साई साई करो दया मे साई तुम करो दया करो दया करो दया मेरे साईं साईं करो दया मेरे तुम दयाल कृपाल कृपानिध तुम दयाल कृपाल कृपानिध पतित पावन गोसाई पतित पावन गोसाई सुख आनंद राज पाए सुख आनंद राज पाए मुख ते निमख बोलाई मुख ते निमख बोलाई करो दया करो दया करो दया मेरे साईं साईं करो दया मेरे साईं तुम करो दया करो दया दया मेर साईं साईं करो दया मेर साईं जा
ताप भगत सापुरी जाप ताप भगत सापुरी जो प्रभु के मान पाई जो प्रभु के मन पाई जो प्रभु के मन पाई नाम जपत तृष्णा सब बुझी है नाम जपत तृष्णा सब बुझी है नाम जपत तृष्णा सब बुझी है नानक त्रिपत अघाई नानक त्रिपत अघाई तुम करो दया करो दया मिल साई साई करो दया मिल साई ऐसी मत दीजे मेरे ठाकुर सिद्धांत दीजे मेरे ठाकुर सदा सदा तुद प्याई सदा सदा तुद प्याई करो दया पाखण हम तारू
तारो पाख में हम तारो काट ले वो ले वो शब्द पाखन हम तारू
ਆਈ ਕੱਢ ਲਿਓ
लेवो शब्द सोपाजियो हृदय प्रभु पाखन हम तारु हृदय प्रभु तारु प्रतारु पाखं तारु हृदय प्रभुतारु मेरे हम तारू कढ ले वो मेरे साई कढ ले वो शब्द सुपाई जियो हर दया प्रभ तारू तुम करो दया मेरे साई तुम करो दया तुम करो दया तुम करो दया अपने भगत पर कर दया Oh.
अपने भगत पार कर दया, अपने भगत पार कर दया। सहज अवल तूड़ मणि सहज अवल गाड़ी चालती गाड़ी चालती गाड़ी चालती लेकर हांकती पनत नाम दे हो राम रहे पनत नाम दे हो राम रहे अपने भगत पार कर दया, अपने भगत पार कर दया। ऐसे पनकत जैसे पनकत त्रुटत लूटत हांकती लेकर हांकती सर तो सर तो बन चाली लाडली चाली लाडली पनत नाम दे हो राम रहा पन
अनंत नाम देव राम रेहा अपने भगत पार कर दया अपने भगत पार नाम देओ राम रहया अपने भगत पर कर दया मेरे साई अपने भगत पर कर दया हर दया प्रभ तारो पाखण हम तारू कढ लेवो शब्द सुपाई जियो अपने भगत पर कर दया तुम करो दया मेरे साई अपने भगत पर कर दया सतगुर दया
करो सतगुरु दया करो दया करो सतगुरु दया करो सतगुरु दया करो हर मिलो दया करो मेरे प्रीतम प्राण हर राया मेरे प्रीतम प्राण हर राया मेरे प्रीतम प्राण हर राया मेरे प्रीतम प्राण हर मेरे प्रीतम प्राण हर राया सतगुरु दया करो सतगुरु दया करो सतगुरु हम चेरी होवे लगे गुर चरणी जिन हर प्रभ मार्ग पंथ दिखाया हम चेरी होए लगे गुर चरणी जिन हार प्रभ मार्ग पंथ दिखाया जिन हार प्रभ मार्ग पंथ दिखाया सतगुरु सतगुरु दया करो हर मिलो दया करो हर मिलो दया करो राम राम मैं हर हर नाम मन पाया राम हर हर नाम मन पाया मैं हर बिन अवर ना कोई बिली मेरा पिता माता हर पाया मेरे एक खिन प्राण ना रह बिन प्रीतम बिन देखे
मर है मेरी माया, बिन देखे मर है मेरी माया। मेरे एक खिन प्राण ना रहे बिन प्रीतम, बिन देखे मर है मेरी माया, बिन देखे मर है मेरी माया। तन तन वड पाग गुर शरणी आए, हर गुर मिल दर्शन पाया, हर गुर मिल दर्शन पाया, हर गुर मिल दर्शन पाया, हर गुर मिल दर्शन दर्शन पाया, हर गुरु मिल दर्शन पाया, सतगुर दया करो, सतगुर दया करो, सतगुर मैं अवर न खोजे सूझे बूझे, मन हर जप जप पहुंच पाया, मन हर जप जप पहुंच पाया, तिन कस कस नक वढाया, तिन कस कस नक वढाया, मुक जग जीवन वाले स्वामी, रिद अंतर नाम वसाया, रिद अंतर नाम वसाया, नानक गुरु नानक गुरु, गुरु है पूरा मिल सतगुर नाम त्याया, मिल
ਸਤਿਗੁਰ ਨਾਮ ਧਿਆਇਆ, ਮਿਲ ਸਤਿਗੁਰ ਨਾਮ ਧਿਆਇਆ, ਮਿਲ ਸਤਿਗੁਰ ਨਾਮ ਧਿਆਇਆ, ਮਿਲ ਸਤਿਗੁਰ ਨਾਮ ਧਿਆਇਆ, ਸਤਿਗੁਰ ਨਾਮ ਤੇ ਆਇਆ, ਮਿਲ ਸਤਿਗੁਰ ਨਾਮ ਤੇ ਆਇਆ, ਮਿਲ ਸਤਿਗੁਰ ਨਾਮ ਤੇ ਆਇਆ, ਮਿਲ ਸਤਿਗੁਰ ਨਾਮ ਤੇ ਆਇਆ, ਸਤਿਗੁਰ ਨਾਮ ਧਿਆਇਆ, ਮਿਲ ਸਤਿਗੁਰ ਨਾਮ ਧਿਆਇਆ, ਸਤਿਗੁਰ ਦਇਆ ਕਰੂ ਸਤਿਗੁਰ ਦਇਆ ਕਰੂ ਸਤਿਗੁਰ ਦਇਆ ਕਰੂ ਪ੍ਰੀਤਮ ਪ੍ਰਾਨ ਹਰਾਇਆ, ਮੇਰੇ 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 ਪ੍ਰੀਤਮ ਪ੍ਰਾਨ ਹਰਾਇਆ, ਸਤਿਗੁਰ ਦਇਆ ਕਰੂ ਸਤਿਗੁਰੇ ਦਇਆ ਕਰੂ ਦਇਆ ਕਰੂ ਦਇਆ ਕਰੋ, ਤੁਮ ਕਰੋ ਦਇਆ ਕਰੋ ਦਇਆ ਕਰੋ ਦਇਆ, ਮੇਰੇ ਸਾਈਂ ਸਾਈਂ ਕਰੋ ਦਇਆ, ਮੇਰੇ ਸਾਈਂ ਕਰੋ ਦਇਆ ਕਰੋ ਦਇਆ ਕਰੋ ਦਇਆ, ਮੇਰੇ ਸਾਈਂ ਸਾਈਂ ਕਰੋ ਦਇਆ, ਮੇਰੇ ਸਾਈਂ ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ, ਤੁਮ ਕਰੋ ਦਇਆ ਕਰੋ ਦਇਆ ਕਰੋ ਦਇਆ, ਮੇਰੇ ਸਾਈਂ ਸਾਈਂ ਕਰੋ ਦਇਆ, ਮੇਰੇ ਸਾਈਂ ਸਾਈਂ ਕਰੋ ਦਇਆ, ਮੇਰੇ ਸਾਈਂ ਵਾਹਿਗੁਰੂ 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 ਜਪ ਵਾਹਿਗੁਰੂ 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 ਵਾਹਿ
ਵਾਹਿਗੁਰੂ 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 ਇਤਨੀ ਸੇਵਾ ਪ੍ਰਵਾਨ ਕਰਨੀ ਕੀਰਤਨ ਕਰਦਿਆਂ ਆਪ ਜੀ ਦੇ ਨਤੀਜ ਬੱਚਿਆਂ ਪਾਸੋਂ ਬੇਅੰਤ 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 ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਬਖਸ਼ਿਸ਼ ਕਰਨੀ ਅੱਗੋਂ ਉਸਦੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਸਤਿਗੁਰੂ ਜੀ ਜੀਵਨ ਦੇ ਅੰਤਿਮ ਸਵਾਸਾਂ ਤੱਕ ਇਸੇ ਤਰ੍ਹਾਂ ਹੀ ਆਪਣੀ ਪਿਆਰੀ ਪਾਵਨ ਮਿੱਠੀ ਗੋਦ ਵਿੱਚ ਬਿਠਾ ਕੇ ਹਰੀ ਰਸ ਹਰੀ ਜਸ ਸੁਹਾਵਣੀਆਂ ਸਤਸੰਗ ਘੜੀਆਂ ਬਖਸ਼ਿਸ਼ ਕਰਦੇ ਰਹਿਣ ਜਿਨ੍ਹਾਂ ਗੁਰਮੁਖ ਪਿਆਰਿਆਂ ਦੀ ਅੱਜ ਆਪ ਜੀ ਯਾਦ ਵਿੱਚ ਜੁੜ ਬੈਠੇ ਹੋ ਮੈਂ ਉਹਨਾਂ ਦੇ ਬਾਰੇ ਕੀ ਕਹਾਂ ਇਸ ਨਚੀਜ ਸਰੀਰ ਨੂੰ ਉਹਨਾਂ ਨੇ ਉਂਗਲ ਪਕੜ ਕੇ ਇਸ ਪਰਮਾਰਥ ਦੀ ਰਾਹ 'ਤੇ ਤੋਰਿਆ ਗਾਲਬਨ 21 ਸਾਲ ਉਸ ਗੁਰਮੁਖ ਪਿਆਰੀ ਰੂਹ ਦੇ ਪਿਆਰ ਦੀ ਨਿੱਘ ਦਾਸ ਨੇ ਮਾਣੀ ਹੈ ਉਹ 21 ਸਾਲ ਜੋ ਸਤਿਗੁਰੂ ਜੀ ਨੇ ਦਾਸਰੇ ਦੀ ਝੋਲੀ 'ਚ ਪਾਏ ਉਹ 21 ਸਾਲ ਦੀ ਯਾਦ ਅੰਦਰ ਇਹ ਰਹਿੰਦਾ ਜੀਵਨ ਜੋ ਬਤੀਤ ਹੋ ਰਿਹਾ ਸਤਿਗੁਰ ਰਹਿਮਤ ਕਰਨ ਉਹ ਉਪਦੇਸ਼ ਜੋ ਆਪਣੇ ਜੀਵਨ ਕਾਲ 'ਚ ਉਹ ਸਾਨੂੰ ਬਖਸ਼ਿਸ਼ ਕਰਕੇ ਗਏ ਸਤਿਗੁਰੂ ਜੀ ਦੇ ਉਹਨਾਂ ਉਪਦੇਸ਼ਾਂ ਰਾਹੀਂ ਅਸੀਂ ਆਪਣੇ ਜੀਵਨ ਨੂੰ ਸੁਧਾਰ ਸਕੀਏ ਆਓ ਅਗਲਾ ਪ੍ਰੋਗਰਾਮ ਸਰਵਣ ਕਰੋ ਜੀ ਦਸਰਿਆਂ ਦੀ ਝੋਲੀ ਫਤਿਹ ਨਾਲ ਭਰਪੂਰ ਕਰੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਗੋ ਜੁਗ ਟਲ ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ 550 ਸਾਲਾ ਪ੍ਰਕਾਸ਼ ਅਰਧ ਸ਼ਤਾਬਦੀ ਅਤੇ 20ਵੀਂ ਸਦੀ ਦੇ ਮਹਾਨ ਪ੍ਰਚਾਰਕ ਸੰਤ ਕੀਰਤਨੀਏ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦੀ ਮਿੱਠੀ ਅਤੇ ਪਿਆਰੀ ਯਾਦ ਨੂੰ ਸਮਰਪਿਤ ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਜਿਸ ਵਿੱਚ ਆਪ ਜੀ ਹਾਜ਼ਰੀਆਂ ਭਰ ਰਹੇ ਹੋ ਮੈਂ ਸਭ ਤੋਂ ਪਹਿਲਾਂ ਆਪ ਸੰਗਤਾਂ ਨੂੰ ਇਸ ਪਵਿੱਤਰ ਅਸਥਾਨ ਗੁਰਦੁਆਰਾ ਸਾਚਾ ਧੰਨ ਸਾਹਿਬ ਭਾਈ ਸਾਹਿਬ ਜੀ ਦੇ ਸਮੁੱਚੇ ਪਰਿਵਾਰ ਅਤੇ ਸਰਦਾਰ ਹਰਪਾਲ ਸਿੰਘ ਜੀ ਖਾਲਸਾ ਖਾਲਸਾ ਫਰਨੀਚਰ ਲੁਧਿਆਣੇ ਵਾਲਿਆਂ ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ ਅੱਜ ਦਾ ਇਹ ਵਿਸ਼ੇਸ਼ ਸਮਾਗਮ ਜਿਸ ਵਿੱਚ ਆਪ ਜੀ ਨੇ ਅਤੀ ਸਤਿਕਾਰਯੋਗ ਭਾਈ ਤਜਿੰਦਰ ਸਿੰਘ ਜੀ ਸ਼ਿਮਲੇ ਵਾਲਿਆਂ ਦੀ ਰਸਨਾ ਤੋਂ ਕੀਰਤਨ ਦਾ ਆਨੰਦ ਮਾਣਿਆ ਭਾਈ ਸਾਹਿਬ ਜੀ ਦੇ ਸਮੁੱਚੇ ਜਥੇ ਦਾ ਬਹੁਤ ਬਹੁਤ ਧੰਨਵਾਦ ਹੁਣ ਅਤੀ ਸਤਿਕਾਰਯੋਗ ਪੰਥ ਰਤਨ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦੀ ਫੁਲਵਾੜੀ ਵਿੱਚੋਂ ਉਹਨਾਂ ਦਾ ਪੋਤਰਾ ਭਾਈ ਸੰਜਮਪ੍ਰੀਤ ਸਿੰਘ ਜੀ ਆਪ ਸੰਗਤਾਂ ਨੂੰ ਅੱਧਾ ਘੰਟਾ ਕੀਰਤਨ ਦੁਆਰਾ ਨਿਹਾਲ ਕਰਨਗੇ ਉਹਨਾਂ ਤੋਂ ਬਾਅਦ ਅਤੀ ਸਤਿਕਾਰਯੋਗ ਗਿਆਨੀ ਸਾਹਿਬ ਸਿੰਘ ਜੀ ਜੋ ਸ਼ਾਹਬਾਦ ਮਾਰਕੰਡੇ ਵਾਲੇ ਉਹ ਵੀ ਸਾਡੇ ਪਾਸ ਪਹੁੰਚ ਰਹੇ ਨੇ ਆਓ ਕੀਰਤਨ ਦਾ ਆਨੰਦ ਮਾਣੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਵਾਹਿ
Good name.
ਨਾਹੀਂ ਕੋਏ ਕਿਛੂ ਨਾ ਜਾਣਾ ਮਤ
मेरे राम में
ਕੇਸਾਂ ਕਾ ਕਰ ਚਵਲ ਟੁਲਾਵਾ ਚਰਨ ਤੂੜ ਮੁਖ ਲਾਈ ਕੇਸਾਂ ਕਾ ਕਰ ਚਵਲ ਟੁਲਾਵਾ ਚਰਨ ਤੂੜ ਮੁਖ ਲਾਈ ਚਰਨ ਤੂੜ ਮੁਖ ਲਾਈ ਚਰਨ ਤੂੜ ਮੁਖ ਲਾਈ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਜਨਮ ਮਰਨ ਦੋਹੂ ਮੈਂ ਨਹੀਂ ਜਨ ਪਰ ਉਪਕਾਰੀ ਆਏ ਜਨਮ ਮਰਨ ਦੋਹੂ ਮੈਂ ਨਹੀਂ ਜਨ ਪਰ ਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਓ ਲੈਣ ਮਿਲਾਏ ਜੀ ਦਾਨ ਦੇ ਭਗਤੀ ਲਾਇਨ ਸਿਓ ਲੈਣ ਮਿਲਾਏ ਹਰ ਸਿਓ ਲੈਣ ਮਿਲਾਏ ਹਰ ਸਿਓ ਲੈਣ ਮਿਲਾਏ ਹਰ ਸਿਓ ਲੈਣ ਮਿਲਾਏ ਹਰ ਸਿਓ ਲੈਣ ਮਿਲਾਏ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ ਸੱਚਾ ਸੁਖ ਸੱਚੀ ਵਡਿਆਈ ਜਿਸ ਕੇ ਸੇ ਤਿੰਨ ਜਾਤੇ ਸੱਚਾ ਸੁਖ ਸੱਚੀ ਵਡਿਆਈ ਜਿਸ ਕੇ ਸੇ ਤਿੰਨ ਜਾਤੇ ਜਿਸ ਕੇ ਸੇ ਤਿੰਨ ਜਾਤੇ ਜਿਸ ਕੇ ਸੇ ਤਿੰਨ ਜਾਤੇ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਪੱਖਾ ਫੇਰੀ ਪਾਣੀ ਡੋਵਾ ਹਰ ਜਨ ਕੈ ਪੀਸਨ ਪੀਸ ਕਮਾ ਪੱਖਾ ਫੇਰੀ ਪਾਣੀ ਡੋਵਾ ਹਰ ਜਨ ਕੈ ਪੀਸਨ ਪੀਸ ਕਮਾ ਪੱਖਾ ਫੇਰੀ ਪਾਣੀ ਡੋਵਾ ਹਰ ਜਨ ਕੈ ਪੀਸਨ ਪੀਸ ਕਮਾ ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਦੇਖਣ ਪਾਵਾ ਨਾਨਕ ਕੀ ਪ੍ਰਭ ਪਾਸ ਬੇਨੰਤੀ ਤੇਰੇ ਜਨ ਦੇਖਣ ਪਾਵਾ ਤੇਰੇ ਜਨ ਦੇਖਣ ਪਾਵਾ ਤੇਰੇ ਜਨ ਦੇਖਣ ਪਾਵਾ ਆਏ ਆਏ ਸਹੀ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਪਰਵਾਨ ਗਨੀ ਸੇ ਆਏ ਸਫਲ ਤਿਨਾ ਕੇ ਕਾਮਾ ਪਰਵਾਨ ਗਨੀ ਸੇ ਆਏ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਸਫਲ ਤਿਨਾ ਕੇ ਕਾਮਾ ਆਏ ਆਏ ਸਹੀ ਆਏ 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 ਸਹੀ ਆਏ
सफल तिना के कामा, सफल तिना के कामा। आए आए से आए सफल तिना के कामा, सफल तिना के कामा। वाहेगुरु वाहेगुरु वाहेगुरु। हाँ बार बार जाऊं गुरु गोपाल, गुरु गोपाल। हाँ बार बार जाऊं सर जप गुरु गोपाल, गुरु गोपाल। हाँ बार बार जाऊं गुरे गोपाल, गुरे गोपाल। हाँ बार बार जाओ गुरे गोपाल, गुरे गोपाल। मोहे निर्गुण तुम पूरन दाते, मोहे निर्गुण तुम पूरन दाते। दीनानाथ दयाल हाँ बार बार जाओ गुरे गोपाल, गुरे गोपाल। हाँ बार बार जाओ वाहेगुरु गुरे गोपाल, गुरे गोपाल। उठत बैठत सोवत जागत, उठत बैठत सोवत जागत। जी प्राण तन माल हाँ बार बार जाओ गुरे गोपाल, गुरे गोपाल। हाँ बार बार जाओ गुरे गोपाल, गुरे गोपाल। दर्शन प्यास बहुत मन मेरे, दर्शन प्यास बहुत मन मेरे। नानक दर्शन हाल हाँ बार बार जाओ गुरे गोपाल, गुरे गोपाल। हाँ बार बार जाओ गुरे गोपाल, गुरे गोपाल। हाँ बार बार जाओ वाहेगुरु गुरे गोपाल, गुरे गोपाल। वाहेगुरु जी, वाहेगुरु जी का खालसा, वाहेगुरु जी की फतह। परम सत्कार योग गुरु प्यारी गुरु रूप साध संगत जी, आप जी ने अति सत्कार योग भाई संजम प्रीत सिंह जी, जो मैं आप जी ने पहला भी बेनती की, अति सत्कार योग भाई जसवीर सिंह जी खालसा दी फुलवाड़ी विचों, उन्हां दे पोतरे हैं, उन्हां दी रसना तो आप जी ने कीर्तन का आनंद माणिया। साडे विच अति सत्कार योग ज्ञानी साहिब सिंह जी शाहबाद मारकंडा वाले
ਪਹੁੰਚ ਚੁੱਕੇ ਨੇ, ਉਹਨਾਂ ਨੇ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕਰਨੀ ਹੈ। ਉਸ ਤੋਂ ਪਹਿਲਾਂ ਮੈਂ ਆਪ ਸੰਗਤਾਂ ਦੇ ਸਨਮੁੱਖ ਇੱਕ ਬੇਨਤੀ ਕਰਨੀ ਹੈ ਕਿ ਭਾਈ ਤਜਿੰਦਰ ਸਿੰਘ ਜੀ ਸ਼ਿਮਲੇ ਵਾਲੇ 31 ਅਗਸਤ ਦਿਨ ਸ਼ਨੀਚਰਵਾਰ ਰਾਤ ਜੋ ਲੁਧਿਆਣਾ ਵਿਖੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ 50 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਜੋ ਗੋਲਡਨ ਜੁਬਲੀ ਸਮਾਰੋਹ ਉਹ ਪ੍ਰੋਗਰਾਮ ਉੱਥੇ ਹੋ ਰਹੇ ਹਨ, ਉਸ ਸਮਾਗਮ ਵਿੱਚ ਰਾਤ 8:30 ਵਜੇ ਤੋਂ 9:30 ਵਜੇ ਤੱਕ ਕੀਰਤਨ ਦੀ ਸੇਵਾ ਕਰਨਗੇ। ਉਸ ਸਾਰੇ ਪ੍ਰੋਗਰਾਮ ਦਾ ਆਪ ਜੀ ਫਤਿਹ TV ਤੋਂ ਸਿੱਧੇ ਪ੍ਰਸਾਰਣ ਰਾਹੀਂ ਘਰ ਬੈਠ ਕੇ ਵੀ ਆਨੰਦ ਮਾਣੋਗੇ। ਹੁਣ ਗੁਰਮਤਿ ਵਿਚਾਰਾਂ ਦਾ ਸਮਾਂ ਹੈ। ਭਾਈ ਸਾਹਿਬ ਜੀ, ਭਾਈ ਓਂਕਾਰ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਦੇ ਆਉਣ ਤੱਕ ਗੁਰਮਤਿ ਵਿਚਾਰਾਂ ਦੀ ਸਾਂਝ ਕਰਨਗੇ। ਅੱਜ ਅਸੀਂ ਜਿਸ ਮਹਾਨ ਸ਼ਖਸੀਅਤ ਦਾ ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ, ਕਿਉਂਕਿ ਅਜਿਹੀਆਂ ਸ਼ਖਸੀਅਤਾਂ ਨੂੰ ਅਸੀਂ ਉਹਨਾਂ ਦਾ ਜਨਮ ਦਿਹਾੜਾ ਨਹੀਂ ਕਹਿ ਸਕਦੇ। ਇਹ ਜਨਮ ਦਿਹਾੜੇ ਅਤੇ ਮਰਨ ਦਿਹਾੜੇ ਸਾਡੇ ਨੇ। ਉਹ ਪਰਉਪਕਾਰੀ ਆਤਮਾ ਸਨ, ਉਹਨਾਂ ਦਾ ਨਾ ਜਨਮ ਨਾ ਮਰਨ ਉਹਨਾਂ ਦੀ ਅਸੀਂ ਮਿੱਠੀ ਯਾਦ ਜ਼ਰੂਰ ਕਹਿ ਸਕਦੇ ਹਾਂ। ਜਦੋਂ ਭਾਈ ਸਾਹਿਬ ਜੀ ਕੀਰਤਨ ਕਰਦੇ ਸਨ, ਮੈਨੂੰ ਅੱਜ ਵੀ ਯਾਦ ਹੈ, ਜਦੋਂ ਇੱਕ ਗੁਰੂ ਘਰ ਤੋਂ ਕੀਰਤਨ ਦੀ ਸੇਵਾ ਨਿਭਾ ਕੇ ਦੂਸਰੇ ਗੁਰਦੁਆਰਾ ਸਾਹਿਬ ਜਾਣਾ, ਸੰਗਤਾਂ ਦਾ ਕਾਫਲਾ, ਸੰਗਤਾਂ ਦੀਆਂ ਕਾਰਾਂ, ਸੰਗਤਾਂ ਦੇ ਸਕੂਟਰ, ਸੰਗਤਾਂ ਸਾਈਕਲਾਂ ਦੇ ਉੱਤੇ ਫਿਰ ਦੂਸਰੇ ਗੁਰਦੁਆਰੇ ਪਹੁੰਚ ਜਾਇਆ ਕਰਦੀਆਂ ਸਨ। ਇੰਨਾ ਪਿਆਰ, ਇੰਨਾ ਸਤਿਕਾਰ ਸ਼ਾਇਦ ਅੱਜ ਤੱਕ ਪੰਥ ਦੇ ਵਿੱਚ ਕਿਸੇ ਵੀ ਸ਼ਖਸੀਅਤ ਨੂੰ ਨਾ ਮਿਲਿਆ ਹੋਵੇ। ਉਹਨਾਂ ਨੇ ਆਪਣਾ ਸਾਰਾ ਜੀਵਨ ਸਿੱਖ ਪੰਥ ਦੇ ਪ੍ਰਚਾਰ ਲਈ ਨਿਸ਼ਾਵਰ ਕਰ ਦਿੱਤਾ। ਸਾਡਾ ਫਰਜ਼ ਬਣਦਾ ਹੈ ਅੱਜ ਉਹਨਾਂ ਦੀ ਮਿੱਠੀ ਅਤੇ ਪਿਆਰੀ ਯਾਦ ਵਿੱਚ ਪੂਰੇ ਸਮਾਗਮ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬੇਨਤੀ ਕਰਾਂਗਾ ਅਤਿ ਸਤਿਕਾਰਯੋਗ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡੇ ਵਾਲੇ ਆਪ ਜੀ ਦੀ ਗੁਰਮਤਿ ਸੇਵਾਵਾਂ ਰਾਹੀਂ ਸੇਵਾ ਨਿਭਾਉਣਗੇ। ਅੱਜ ਦਾ ਇਹ ਸਾਰਾ ਸਮਾਗਮ ਕਰਮਸਰ ਮੀਡੀਆ ਫੇਸਬੁੱਕ 'ਤੇ ਵੀ ਨਾਲੋਂ ਨਾਲ ਦਿਖਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀਓ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਤੇਰੇ ਕਮਨ ਕਮਨ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਵਰਨ ਨ ਸਾਕੋ ਤੂੰ ਠਾਕੁਰ ਊਚ ਭਗਵਾਨ ਹਰ ਹਰ ਨਾਮ ਧਰ ਸੋਈ ਜਿਉਂ ਭਾਵੈ ਤਿਉਂ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨ ਕੋਈ ਜੇਤਾ ਜੀਓ ਪਿੰਡ ਸਭ ਤੇਰਾ ਤੂੰ ਅੰਤਰ ਜਾਮੀ ਪੁਰਖ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ ਜਿਹਾ ਤੂੰ ਕਰਾਏ ਤਿਆ ਹਉ ਕਰੀ ਵਖਿਆ ਜਾਗਦੀ ਜੋਤ ਜ਼ਹਰਾ ਦਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗੋ ਟਲ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਪਾਤਰ ਜਿਨ੍ਹਾਂ ਨੂੰ ਸਾਰੇ ਹੀ ਸਤਿਕਾਰ ਨਾਲ ਵੀਰ ਜੀ ਕਹਿ ਕੇ ਪੁਕਾਰਦੇ ਸਨ, ਕਹਿਣ ਤੋਂ ਭਾਵ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖੰਨੇਵਾਲ, ਜਿਨ੍ਹਾਂ ਨੇ ਗੁਰੂ ਦੀ ਬਖਸ਼ਿਸ਼ ਦਾ ਸਦਕਾ ਆਪਣਾ ਜੀਵਨ
ऐसा पवित्र ऐसा सुंदर बनाया कृपा गुरु दी है। असी भी बन सकते हैं, असी भी बना सकते हाँ, पर जे उहदी कृपा हो जाए। उन्होंने गुरु दी बाणी विचों उसकी कृपा लैण दे जो ढंग तरीके समझे, उन्होंने सिर्फ समझाया नहीं, आप भी वरते। और उस वर्तन का नतीजा सी कि वह जिस वल इशारा कर देंदे सन, जिदी पिठ ते हथ रख देंदे सन, उन्हों गुरु की सिखी दे रंग विच रंग देंदे सन। ऐसा कोई कौन कर सकता, ओहो ही कर सकता। मैं अज भी लड़ीवार जो श्री गुरु ग्रंथ साहिब जी की व्याख्या चढ़दी कला टाइम टीवी ते आ रही है, उहदी रिकॉर्डिंग विच सेवा निभा रहा सी, तो तीजे पातशाह गुरु अमरदास जी का एक शब्द आया। शब्द ते बहुत सारे विचारे सन वीर जी की प्यारी मिठी याद नूं समर्पित, पर उस शब्द ने मैनूं टुंबिया कि गुरमुख की संगत जीवन विच किन्ना बदलाव लियांदी। पर गुरमुख बनन दा तरीका की है? चाहुंदे असी सारे हाँ कि गुरमुख बन जाइए, सारे ही चाहुंदे हाँ कि असी गुरु वल मूँह कर लईए, पर नहीं, किधरे ना किधरे कोई काट रह जा। मैं तो इत्थों ही गल आरंभ करांगा, जे वीर जी दी प्यारी मिठी याद विच भिज बैठे हो ते फिर उन्हां दे जीवन तो प्रेरणा लई। उन्होंने सदा इस गल ते पहरा दिता बई एक ते गुरु का सिख अमृत वेले दी संभाल करे, भावें वह कितने थके होंदे, अमृत वेला कदे खुंझण ना दे, क्योंकि उन्होंने गुरु बाबे की बाणी भी तो समझ आ गई सी कि धन गुरु ग्रंथ साहिब जी, धन गुरु नानक देव जी महाराज अपनी पवित्र बाणी जपजी साहिब विच ये गल समझा के गए। रोज़ तुसी पढ़ते हो, फेर के अगे रखी है, जित दिसै दरबार, मोह के बोलन बोली है, जित सुन तरे प्यार। पता तुहानू सब नू, सिर्फ उहदी पुष्टि वास्ते जे बोल भी पवो तो कोई पाप नहीं है। सबक याद करना है ना, उन्हां दी याद भी जुड़े हाँ। मैनू कोई कहन लगा कल दिल्ली, असी जी गुरु जी का गुरपुरब मनाना है। मैं क्या भी गुरपुरब मनाना है कि गुरु नू मनाना है? गुरपुरब कोई रुसिया थोड़ा ही है जिहड़ा मनाओगे। गुरु दी गल मनो, ये है गुरु नू मनाउणा। गुरु ग्रंथ साहिब जी पुकार के कहिंदे ने, तुदनो निवण मनण तेरा नाउ, तुदनो निवण मनण तेरा नाउ। गुरु अगे निवणा गुरु दे हुक्म नू मन। जेड़ा गुरु दा हुक्म नहीं मनदा वो भावें लख वारी निमदा रहे। ये गुरु ग्रंथ साहब के अपने बचन ने, गुरु का हुक्म मनना ही गुरु नू निभना। तो गुरु साहब कह रहे हैं, भाई तुसी कलयुग के अंदर आए हो, समा बड़ा बिखड़ा है, ना तुसी घर छड़ के जंगल जा सकते हो, ना तुसी कोई बहुते तप साध सकते हो, तो तुसी घर विच रह के सौखे जे ये काम करिया करो। पढ़ छड़दे आ बाणी, कोई आंदा मैं 15 मिनट विच पढ़दा, कोई आंदा मैं 20 विच पढ़दा, ते कई विचारे ते गिणतियां विणतियां विच ही फसे होए ने जी, मैं इन्ने जपजी साहब दे पाठ करदा। नहीं नहीं, जपजी साहब दा ते एक पाठ ही समझ आ जाए ते सारे मसले हल हो जाएंगे। गुरु नानक सच्चे पातशाह जी ने आप प्रश्न कीता है, फिर के अगे रखी है, पता है तुहानू, जित दिसै
ਦਰਬਾਰ ਕੀ ਭੇਟਾ ਕਰੀਏ ਹੈ ਸਤਿਗੁਰੂ ਉਸ ਵਾਹਿਗੁਰੂ ਅਕਾਲ ਪੁਰਖ ਦੇ ਅੱਗੇ ਕੀ ਭੇਟਾ ਕਰੀਏ ਜਿਸ ਭੇਟਾ ਦੇ ਰੱਖਣ ਨਾਲ ਉਹਦਾ ਦਰਬਾਰ ਸਾਨੂੰ ਨਜ਼ਰੀ ਆ ਜਾਏ ਸਾਡੀ ਹਾਜ਼ਰੀ ਲੱਗ ਜਾਏ ਫਿਰ ਅਗਲੀ ਪੰਕਤੀ ਪੜ੍ਹ ਲਓ ਮੋਹੋਂ ਕੇ ਬੋਲਣ ਬੋਲੀ ਹੈ ਜਿੱਤ ਸੁਣ ਧਰੇ ਪਿਆਰ ਮੂੰਹ ਤੋਂ ਕਿਹੋ ਜਿਹੇ ਬਚਨ ਕਰੀਏ ਜਿਨ੍ਹਾਂ ਬਚਨਾਂ ਨੂੰ ਸੁਣ ਕੇ ਵਾਹਿਗੁਰੂ ਸਾਡੇ ਨਾਲ ਪਿਆਰ ਕਰੇ ਅਤੇ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਆਪ ਹੀ ਬਖਸ਼ਿਸ਼ ਕੀਤੀ ਆਖਿਆ ਕੰਨ ਖੋਲ੍ਹ ਕੇ ਸੁਣ ਲਓ ਤੁਹਾਨੂੰ ਪੁੱਠੇ ਲਟਕਣ ਦੀ ਲੋੜ ਨਹੀਂ ਤੁਹਾਨੂੰ ਭਗਵੇਂ ਕੱਪੜੇ ਪਾਉਣ ਦੀ ਲੋੜ ਨਹੀਂ ਤੁਹਾਨੂੰ ਕੇਸਾਂ ਦੀਆਂ ਜਟਾਵਾਂ ਬਣਾਉਣ ਦੀ ਲੋੜ ਨਹੀਂ ਬਸ ਆਹ ਗੱਲ ਪੱਲੇ ਬੰਨ ਲਓ ਅੰਮ੍ਰਿਤ ਵੇਲਾ ਸੱਚ ਨਾਉ ਅੰਮ੍ਰਿਤ ਵੇਲਾ ਸੱਚ ਨਾਉ ਜੇ ਰਲ ਕੇ ਬੋਲੋ ਤਾਂ ਹੋਰ ਆਨੰਦ ਆਵੇਗਾ ਜੇ ਵੱਖਰੇ ਵੱਖਰੇ ਬੋਲੋ ਤਾਂ ਵੀ ਚੰਗੀ ਗੱਲ ਹੈ ਤੁਸੀਂ ਬੋਲਦੇ ਤਾਂ ਹੋ ਪਰ ਇੱਕ ਸੁਰ ਹੋ ਕੇ ਬੋਲੋ ਬਾਬੇ ਦੇ ਬਚਨ ਹਿਰਦੇ ਵਿੱਚ ਵਸਾ ਲਈਏ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹਾਂ ਉਹਨਾਂ ਨੇ ਇਸ ਗੱਲ ਉੱਤੇ ਪਹਿਰਾ ਦਿੱਤਾ ਅੰਮ੍ਰਿਤ ਵੇਲੇ ਨੂੰ ਸੰਭਾਲਿਆ ਸੱਚੇ ਨਾਮ ਤੋਂ ਕਦੇ ਵਿਛੜੇ ਨਹੀਂ ਅਤੇ ਫਜ਼ੂਲ ਗੱਲਾਂ ਕਦੇ ਕੀਤੀਆਂ ਨਹੀਂ ਬਸ ਵਡਿਆਈਆਂ ਹੀ ਕੀਤੀਆਂ ਜਿਹਦੇ ਜੇ ਉਹਨਾਂ ਨੇ ਵਿਆਖਿਆ ਕੀਤੀ ਤਾਂ ਵੀ ਜੇ ਕੀਰਤਨ ਕੀਤਾ ਤਾਂ ਵੀ ਬਸ ਵਾਹਿਗੁਰੂ ਦੀਆਂ ਵਡਿਆਈਆਂ ਹੀ ਕੀਤੀਆਂ ਅਤੇ ਗੁਰੂ ਕਿਉਂਕਿ ਉਹਨਾਂ ਨੂੰ ਗੁਰੂ ਬਾਬੇ ਦੀ ਗੱਲ ਸਮਝ ਆ ਗਈ ਸੀ ਅਸੀਂ ਪੜ੍ਹੀ ਜਾਂਦੇ ਹਾਂ ਸਾਨੂੰ ਸਮਝ ਨਹੀਂ ਆਉਂਦੀ ਇਸੇ ਲਈ ਕਿਸੇ ਉਰਦੂ ਦੇ ਵਿਦਵਾਨ ਨੇ ਬੜਾ ਸੁੰਦਰ ਕਿਹਾ ਰਾਹ ਕਹੀਂ ਰਾਹੀ ਕਹੀਂ ਰਹਿਬਰ ਕਹੀਂ ਯੂੰ ਵੀ ਭਲਾ ਰਾਹ ਤੈਅ ਹੋਆ ਹੈ ਕਹੀਂ ਰਾਹ ਹੋਰ ਹੈ ਰਾਹੀ ਅਸੀਂ ਹੋਰ ਹੀ ਪਾਸੇ ਤੁਰੇ ਜਾਂਦੇ ਰਹਿਬਰ ਕੁਝ ਹੋਰ ਦੱਸ ਰਿਹਾ ਉਹਨਾਂ ਨੇ ਜੋ ਕੁਝ ਰਹਿਬਰ ਨੇ ਦੱਸਿਆ ਉਹਨੂੰ ਪਾ ਲਿਆ ਅਤੇ ਉਹਦੇ 'ਤੇ ਪਹਿਰਾ ਦਿੱਤਾ ਮੈਂ ਕੋਈ ਬਾਹਰੋਂ ਗੱਲ ਨਹੀਂ ਕਰਦਾ ਮੈਨੂੰ ਕਈ ਮੇਰੇ ਵਿਦਿਆਰਥੀ ਅਜ਼ੀਜ਼ ਪੁੱਛਦੇ ਨੇ ਬਾਪੂ ਜੀ ਅਸੀਂ ਕਥਾ ਵਾਚਕ ਚੰਗੇ ਬਣ ਜਾਈਏ ਕਿਹੜੀਆਂ ਕਿਹੜੀਆਂ ਪੁਸਤਕਾਂ ਪੜ੍ਹੀਏ ਮੈਂ ਕਿਹਾ ਸਵਾਏ ਗੁਰੂ ਗ੍ਰੰਥ ਸਾਹਿਬ ਤੋਂ ਹੋਰ ਕੁਝ ਨਾ ਪੜ੍ਹਿਓ ਜੋ ਗੁਰੂ ਗ੍ਰੰਥ ਸਾਹਿਬ ਜੀ ਦੱਸਣਗੇ ਉਹ ਕੋਈ ਪੁਸਤਕ ਨਹੀਂ ਦੱਸ ਸਕਦੀ ਕੋਈ ਗਿਆਨ ਨਹੀਂ ਦੱਸ ਸਕਦਾ ਗੁਰੂ ਗੋਬਿੰਦ ਗ੍ਰੰਥ ਸਾਹਿਬ ਜੀ ਤਾਂ ਕਹਿੰਦੇ ਨੇ ਭਾਈ ਜੇ ਤੁਸੀਂ ਅਕਾਲ ਪੁਰਖ ਨਾਲ ਜੁੜਨਾ ਤਾਂ ਅੰਮ੍ਰਿਤ ਵੇਲਾ ਸੱਚ ਨਾਉ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਵਡਿਆਈ ਵਿਚਾਰ ਜਿਹੜੇ ਤਾਂ ਬਾਣੀ ਨਾਲ ਜੁੜੇ ਹੋਏ ਨੇ ਉਹ ਤਾਂ ਸਮਝ ਆਉਂਦੇ ਨੇ ਪਰ ਕਈ ਹਾਲੀ ਇਸ ਰਾਹ ਦੇ ਨਵੇਂ ਨਵੇਂ ਪਾਂਧੀ ਪੁੱਛਣ ਜੀ ਫਿਰ ਕੀ ਹੋਵੇਗਾ ਜੇ ਅਸੀਂ ਅੰਮ੍ਰਿਤ ਵੇਲੇ ਵੀ ਉੱਠੀਏ ਜੇ ਅਸੀਂ ਸੱਚੇ ਨਾਮ ਦਾ ਸਿਮਰਨ ਵੀ ਕਰੀਏ ਜੇ ਉਹਦੀਆਂ ਵਡਿਆਈਆਂ ਦੀ ਵਿਚਾਰ ਵੀ ਕਰੀਏ ਫਿਰ ਕੀ ਹੋਵੇਗਾ ਕੀ ਪਾਤਸ਼ਾਹ ਕਹਿੰਦੇ ਕਰਮੀ ਆਵੇ ਕੱਪੜਾ ਕਰਮੀ ਆਵੇ ਕੱਪੜਾ ਇਹ ਮੈਂ ਸਮਝਦਾ ਹਾਂ ਕਿ ਸਾਡੇ ਅਰਥ ਸਮਝਣ ਦੀ ਜਿਹੜੀ ਹੈ ਨਾ ਸਮਰੱਥਾ ਉਹ ਬੜੀ ਥੋੜ੍ਹੀ ਹੋ ਗਈ ਪਹਿਲਾਂ ਨਹੀਂ ਸੀ ਇਸ ਤਰ੍ਹਾਂ ਪਰ ਹੁਣ ਤਾਂ ਲੋਕਾਂ ਨੇ ਜੀ ਕਿਹੜਾ ਕੱਪੜਾ ਕੋਈ ਕਹਿੰਦਾ ਸਰੀਰ ਰੂਪੀ ਕੱਪੜਾ ਨਹੀਂ ਨਹੀਂ ਇਹ ਕੱਪੜਾ ਹੈ ਪ੍ਰੇਮ ਦਾ ਕੱਪੜਾ ਜਿਉਂ ਜਿਉਂ ਅਸੀਂ ਗੁਰੂ ਦੇ ਕਹੇ ਅਨੁਸਾਰ ਅੰਮ੍ਰਿਤ ਵੇਲੇ ਉੱਠਾਂਗੇ ਸੱਚੇ ਨਾਮ ਨਾਲ ਜੁੜਾਂਗੇ ਉਹਦੀਆਂ ਵਡਿਆਈਆਂ ਦੀ ਵਿਚਾਰ ਕਰਾਂਗੇ ਉਹਦੀ ਬਖਸ਼ਿਸ਼ ਹੋ ਜਾਏ ਕਰਮ ਦਾ ਇੱਥੇ ਮਤਲਬ ਹੈ ਬਖਸ਼ਿਸ਼ ਅਤੇ ਕੱਪੜੇ ਦਾ ਮਤਲਬ ਹੈ ਪ੍ਰੇਮ ਰੂਪੀ ਕੱਪੜਾ ਮੈਨੂੰ ਛੋਟੀ ਜਿਹੀ ਘਟਨਾ ਯਾਦ ਹੈ ਕਈ ਵਾਰੀ ਮੈਂ ਟੀ ਵੀ 'ਤੇ ਵੀ ਕਹਿ ਦਿੰਦਾ ਛੋਟੇ ਹੁੰਦਿਆਂ ਜਦੋਂ ਕੋਈ ਭੋਗ ਪਾਈਦਾ ਸੀ ਨਾ ਅਤੇ ਰੁਮਾਲਾ ਭੇਟ ਕਰਨਾ
ਪਤਾ ਪੁਤਾ ਹੈ ਨਹੀਂ ਸੀ ਕਿਸੇ ਗੱਲ ਦਾ। ਅਤੇ ਕਈ ਬੀਬੀਆਂ ਨੇ ਕਹਿ ਦੇਣਾ, ਬਾਬਾ ਜੀ ਤੁਸੀਂ ਉਹ ਪ੍ਰੇਮ ਪਟੋਲਾ ਤਾਂ ਫੜਿਆ ਹੀ ਨਹੀਂ। ਉਹ ਕੀ ਸਮਝਦੇ ਸੀ ਵੀ ਰੁਮਾਲਾ ਜਿਹੜਾ ਇਹ ਪ੍ਰੇਮ ਪਟੋਲਾ, ਅਸੀਂ ਚੁੱਪ ਕਰ ਰਹਿਣਾ, ਪਾ ਦੇਣਾ ਤੁਹਾਨੂੰ। ਪਰ ਅੱਜ ਸਮਝ ਆਈ ਉਹ ਪ੍ਰੇਮ ਪਟੋਲਾ ਕੀ ਹੈ। ਉਹ ਹੈ ਰੇਸ਼ਮੀ ਸੁੱਚਾ ਕੱਪੜਾ। ਤੁਸੀਂ ਸਾਰੇ ਰੇਸ਼ਮ ਕੱਪੜੇ ਨੂੰ ਸੁੱਚਾ ਕੱਪੜਾ ਕਹਿੰਦੇ ਹੋ ਨਾ। ਜੇ ਤੁਸੀਂ ਗੁਰੂ ਦੇ ਇਸ ਦੱਸੇ ਰਾਹ 'ਤੇ ਚੱਲੋਗੇ, ਮੈਂ ਚੱਲਾਂਗਾ, ਫਿਰ ਉਹਦੀ ਬਖਸ਼ਿਸ਼ ਹੋਵੇਗੀ। ਅਤੇ ਬਖਸ਼ਿਸ਼ ਕਿਵੇਂ ਹੋਵੇਗੀ? ਪ੍ਰੇਮ ਰੂਪੀ ਕੱਪੜਾ ਮਿਲ ਜਾਏਗਾ, ਪ੍ਰੇਮ ਵਧੇਗਾ। ਇਹ ਤਾਂ ਤੁਸੀਂ ਸਾਰੇ ਕਹਿੰਦੇ ਹੋ, ਜਿੰਨਾ ਗੁੜ ਪਾਓ ਓਨਾ ਹੀ ਮਿੱਠਾ ਹੁੰਦਾ। ਜਿੰਨੀ ਮਿਹਨਤ ਕਰੋ, ਘਾਲਣਾ ਕਰੋ, ਓਨੀ ਬਖਸ਼ਿਸ਼ ਹੁੰਦੀ ਹੈ। ਤਾਂ ਮਹਾਰਾਜ ਕਹਿੰਦੇ, ਭਾਈ ਇਹ ਹੈ ਤਰੀਕਾ। ਤਾਂ ਵੀਰ ਜਸਵੀਰ ਸਿੰਘ ਜੀ ਨੇ ਇਹ ਗੱਲ ਗੁਰੂ ਜੀ ਸਮਝ ਲਈ। ਫਿਰ ਗੁਰਸਿੱਖ ਆਪ ਹੀ ਨਹੀਂ ਸਮਝਦਾ, ਹੋਰਨਾਂ ਨੂੰ ਵੀ ਸਮਝਾਉਂਦਾ। ਅਤੇ ਜਿਤਨਾ ਕੁ ਜੀਵਨ ਉਹਨਾਂ ਨੂੰ ਵਾਹਿਗੁਰੂ ਨੇ ਦਿੱਤਾ, ਉਹਨਾਂ ਨੇ ਪਿੱਛਾ ਮੁੜ ਕੇ ਦੇਖਿਆ ਹੀ ਨਹੀਂ। ਇੱਕ ਦਫਾ ਦਿੱਲੀ ਤੋਂ ਆਉਂਦਿਆਂ, ਪਤਾ ਨਹੀਂ ਉਹ ਆ ਰਹੇ ਸਨ ਕਿ ਮੈਂ ਜਾ ਰਿਹਾ ਸੀ, ਮੈਨੂੰ ਯਾਦ ਨਹੀਂ, ਪਰ ਇੱਕ ਜਗ੍ਹਾ 'ਤੇ ਸਾਡਾ ਮੇਲ ਹੋ ਗਿਆ। ਮੈਂ ਵੀਰ ਜੀ ਦੇ ਚਿਹਰੇ 'ਤੇ ਦੇਖਿਆ, ਮੈਂ ਉਹਨਾਂ ਦੇ ਸਰੀਰ ਵੱਲ ਦੇਖਿਆ, ਅਤੇ ਮੈਂ ਹੌਲੀ ਜਿਹੀ ਕਿਹਾ, ਮੈਂ ਕਿਹਾ ਥੋੜ੍ਹੀ ਜਿਹੀ ਸਪੀਡ ਘੱਟ ਕਰ ਦਿਓ। ਮੇਰਾ ਮਤਲਬ ਇਹ ਸੀ ਵੀ ਤੁਸੀਂ ਬਹੁਤ ਤੇਜ਼ ਚੱਲ ਰਹੇ ਹੋ। ਭਾਵੇਂ ਮੈਂ ਆਪ ਵੀ ਉਸੇ ਹਾਲਤ ਵਿੱਚ ਹਾਂ, ਪਰ ਮੈਂ ਗੱਲ ਕਰਦਾ। ਮੈਂ ਉਸ ਵੇਲੇ ਕਿਹਾ, ਹੱਸ ਕੇ ਕਹਿਣ ਲੱਗੇ, ਇਹ ਸਰੀਰ ਦਾ ਕੀ ਬਣਨਾ ਹੈ, ਜਿੰਨਾ ਇਹਨੂੰ ਵਰਤ ਲਓ ਓਨਾ ਹੀ ਠੀਕ ਹੈਗਾ। ਇਹ ਉਹਨਾਂ ਦੇ ਜੀਵਨ ਦਾ ਕਰਨੀ ਚਾਹੁੰਦਾ ਸੀ। ਗੁਰਬਾਣੀ ਵਿੱਚ ਧੰਨ ਗੁਰੂ ਅਮਰਦਾਸ ਜੀ ਨੇ ਸਮਝਾਇਆ, ਆਖਿਆ ਜੇ ਤੁਸੀਂ ਆਪਣਾ ਆਪ ਸਵਾਰਨਾ, ਜੇ ਤੁਸੀਂ ਕਿਸੇ ਦੂਜੇ ਨੂੰ ਵੀ ਸਵਾਰਨਾ, ਫਿਰ ਕੀ ਕਰੋ? ਆਪਣਾ ਮਨ ਪ੍ਰਭੋ ਦੋ ਬੂਝੋ ਸੋਈ, ਆਪਣਾ ਮਨ ਪ੍ਰਭੋ ਦੋ ਬੂਝੋ ਸੋਈ। ਆਪਣਾ ਮਨ ਪ੍ਰਭੋ। ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਹੈ, ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ। ਅੱਜ ਕਈ ਮੇਰੇ ਵੀਰ ਭੈਣਾਂ ਕਹਿੰਦੇ, ਗਿਆਨੀ ਜੀ ਬੜੇ ਕੀਰਤਨ ਦਰਬਾਰ ਹੋ ਰਹੇ ਨੇ, ਕੋਈ ਆਊਟਪੁੱਟ ਨਹੀਂ ਹੋ ਰਹੀ, ਆਊਟਪੁੱਟ ਨਹੀਂ ਹੋ ਰਹੀ। ਭਾਈ ਇਹਦਾ ਕਾਰਨ ਜੋ ਮੈਨੂੰ ਸਮਝ ਆਇਆ, ਅਸੀਂ ਲੋਕਾਂ ਨੂੰ ਸਮਝਾਈ ਜਾ ਰਹੇ ਹਾਂ, ਆਪ ਨਹੀਂ ਸਮਝਦੇ। ਵੀਰ ਜੀ ਹਮੇਸ਼ਾ ਯਤਨ ਕਰਦੇ ਸਨ। ਮੈਨੂੰ ਇੱਕ ਦਫਾ ਉਹਨਾਂ ਦਾ ਆਦੇਸ਼ ਗਿਆ ਵੀ ਐਤਕੀ ਤੁਸੀਂ ਜੀਵਨ ਮੁਕਤ 'ਤੇ ਬੋਲਣਾ, ਜੀਵਨ ਮੁਕਤ ਹੈ। ਭਾਈ ਗੁਰੂ ਦੀ ਮਤ ਨੂੰ ਧਾਰਨ ਕਰਕੇ ਜਿਉਂਦਿਆਂ ਕਿਵੇਂ ਕੋਈ ਮੁਕਤ ਹੋ ਜਾਂਦਾ, ਇਸ 'ਤੇ ਤੁਸੀਂ ਬੋਲਣਾ। ਮੈਂ ਤਾਂ ਤੁਹਾਨੂੰ ਪਹਿਲਾਂ ਦੱਸਦਾ ਵੀ ਮੇਰੀ ਟੇਕ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਧਰੇ ਹੈ ਨਹੀਂ। ਔਰ ਹੌਲੀ ਹੌਲੀ ਗੁਰੂ ਐਸੀ ਬਣਤ ਵਿੱਦ ਬਣਾ ਰਹੇ ਨੇ, ਹੋਰ ਪਾਸਿਓਂ ਧਿਆਨ ਹਟਦਾ ਜਾ ਰਿਹਾ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਅਤੇ ਗੁਰੂ ਨੇ ਕਿਰਪਾ ਕਰਤੀ। ਗੁਰੂ ਨੇ ਮੈਨੂੰ ਸੁਖਮਨੀ ਸਾਹਿਬ ਵਿੱਚੋਂ ਇਹ ਪੰਗਤੀਆਂ ਸੁਝਾ ਦਿੱਤੀਆਂ, ਬਈ ਜੀਵਨ ਮੁਕਤ ਕਿਵੇਂ ਹੋਇਆ ਜਾ ਸਕਦਾ। ਪ੍ਰਭ ਕੀ ਆਗਿਆ ਆਤਮ ਹਿਤਾ ਹੋਵੇ, ਪ੍ਰਭ ਕੀ ਆਗਿਆ ਆਤਮ ਹਿਤਾ ਹੋਵੇ। ਪੰਗਤੀਆਂ ਤੁਹਾਨੂੰ ਸਭ ਨੂੰ ਆਉਂਦੀਆਂ ਨੇ ਕਿਉਂਕਿ ਤੁਸੀਂ ਸੁਖਮਨੀ ਸਾਹਿਬ ਪੜ੍ਹਦੇ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਹਿਤ ਤੋਂ ਮਤਲਬ ਹੈ ਪਿਆਰ ਕਰਨਾ। ਪਰਮੇਸ਼ੁਰ ਦੀ ਆਗਿਆ ਚੰਗੀ ਲੱਗਣ ਲੱਗ ਪਵੇ, ਆਪਣੀ ਮਰਜ਼ੀ ਕਰਨੀ ਛੱਡ ਦਿਓ, ਬਸ ਇਹੀ ਤਰੀਕਾ ਹੈ। ਪ੍ਰਭ ਕੀ ਆਗਿਆ ਆਤਮ ਹਿਤਾ ਹੋਵੇ, ਪ੍ਰਭ ਕੀ ਆਗਿਆ ਆਤਮ ਹਿਤਾ ਹੋਵੇ। ਜੀਵਨ ਮੁਕਤ ਸੋਉ ਕਹਾਵੈ, ਜੀਵਨ ਮੁਕਤ ਸੋਉ ਕਹਾਵੈ,
ਅਸੀਂ ਕਿਸੇ ਦੂਜੇ ਧਰਮ ਦੀ ਨਖੇਦੀ ਵਡਿਆਉਣ ਛੁਟਿਆਉਣ ਦੀ ਗੱਲ ਨਹੀਂ ਕਰਨੀ। ਸਾਨੂੰ ਆਪਣਾ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ। ਪਰ ਇਹ ਤਾਂ ਅਸੀਂ ਜਾਣਦੇ ਹਾਂ ਨਾ ਕਿ ਲੋਕ ਬਾਅਦ ਜੀਵਨ ਤੋਂ ਬਾਅਦ ਮਰਨ ਦੀ ਸਮੇਂ 'ਤੇ ਮੁਕਤੀ ਦੀ ਗੱਲ ਕਰਦੇ ਹਨ ਵੀ ਜੀ ਜੇ ਤੁਸੀਂ ਆਹ ਕਰਕੇ ਮਰ ਜਾਓਗੇ ਤੁਹਾਨੂੰ ਅੱਗੇ ਫਿਰ ਹੂਰਾਂ ਮਿਲਣਗੀਆਂ, ਖਜੂਰਾਂ ਮਿਲਣਗੀਆਂ, ਉਹ ਮਿਲੇਗਾ ਉਹ ਮਿਲੇਗਾ ਕਰਦੇ ਨੇ ਨਾ। ਗੁਰਬਾਣੀ ਵਿੱਚ ਐਸਾ ਚੋਚਾ ਨਹੀਂ ਦਿੱਤਾ, ਐਸਾ ਲਾਲਚ ਨਹੀਂ ਦਿੱਤਾ। ਆਖਿਆ ਜੇ ਕਿਸੇ ਨੇ ਜਿਉਂਦਿਆਂ ਭੈੜੇ ਵਿਚਾਰਾਂ ਤੋਂ ਭੈੜੇ ਵਿਕਾਰਾਂ ਤੋਂ ਮੁਕਤ ਹੋਣਾ, ਮੁਕਤ ਸ਼ਬਦ ਸੰਸਕ੍ਰਿਤ ਹੈ ਜਿਹਦਾ ਅਰਥ ਹੈ ਬੰਧਨਾਂ ਤੋਂ ਰਹਿਤ ਹੋ ਜਾਣਾ। ਸੱਚਮੁੱਚ ਵੀਰ ਜੀ ਨੇ ਪ੍ਰਭੂ ਦੀ ਆਗਿਆ ਨੂੰ ਆਪਣੇ ਹਿਰਦੇ ਵਿੱਚ ਮੰਨ ਲਿਆ ਅਤੇ ਉਹ ਜੀਵਨ ਮੁਕਤ ਪਦਵੀ ਵਿਚਾਰ ਗਏ। ਜਦੋਂ ਦਾਸ ਨੇ ਇਹ ਵਿਚਾਰ ਇੱਕ ਘੰਟਾ ਪਰ ਕੀਤੀ ਸੁਹਾਣਾ ਗੁਰ ਪ੍ਰਕਾਸ਼ ਅਸਥਾਨ 'ਤੇ, ਬੜੇ ਗਦਗਦ ਹੋਏ, ਬੜੇ ਪਿਆਰ ਵਿੱਚ ਆ ਕੇ ਗਲਵੱਕੜੀ ਵਿੱਚ, ਇੰਨਾ ਨਿਮਰਤਾ, ਇੰਨੀ ਨਿਮਰਤਾ। ਇਹ ਗੁਰੂ ਦੀ ਗੱਲ ਸਮਝਣ ਤੋਂ ਬਾਅਦ ਸੀ। ਸਾਰਾ ਸ਼ਬਦ ਤੁਹਾਨੂੰ ਯਾਦ ਹੈ, ਮੈਂ ਕੋਈ ਟਾਈਮ ਵੇਸਟ ਨਹੀਂ ਕਰਦਾ, ਮੈਂ ਤਾਂ ਸਿਰਫ ਤੁਹਾਨੂੰ ਟੱਚ ਦੇਣਾ ਕਿ ਉਹਨਾਂ ਨੇ ਜੀਵਨ ਮੁਕਤ ਅਵਸਥਾ ਨੂੰ ਇਉਂ ਪ੍ਰਾਪਤ ਕੀਤਾ ਜਿਵੇਂ ਗੁਰੂ ਨੇ ਦੱਸਿਆ ਕਿ ਪ੍ਰਭ ਕੀ ਹੀ ਆਗਿਆ ਆਤਮ ਹਿਤਾ ਹੋਵੇ, ਪ੍ਰਭ ਕੀ ਆਗਿਆ ਆਤਮ ਹਿਤਾ ਹੋਵੇ। ਜੀਵਨ ਮੁਕਤ ਸੋ ਕਹਾਵੇ, ਜੀਵਨ ਮੁਕਤ ਸੋ ਕਹਾਵੇ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਾਂ ਨਹੀਂ ਬਿਯੋਗ। ਇਹ ਠੀਕ ਹੈ ਕਿ ਜਿਹਦੇ ਨਾਲ ਜਿਤਨੀਆਂ ਗੱਲਾਂ ਵੀਰ ਜੀ ਨੇ ਕੀਤੀਆਂ ਹੋਣਗੀਆਂ ਉਹਨਾਂ ਉਸਨੂੰ ਉਸ ਦੀ ਯਾਦ, ਤਜਰਬਾ, ਅਨੁਭਵ ਹੋਵੇਗਾ। ਮੈਂ ਇੱਕ ਪ੍ਰਚਾਰਕ ਹਾਂ, ਮੇਰੀ ਵੀਰ ਜੀ ਨਾਲ ਨੇੜਤਾ ਹੋ ਗਈ। ਹਸਪਤਾਲ ਸ਼ੁਰੂ ਹੋ ਰਿਹਾ ਸੀ, ਹਸਪਤਾਲ ਦੀ ਬੜੀ ਸ਼ੋਭਾ ਸੀ। ਮੈਂ ਪਿਛਲੇ 40 ਸਾਲ ਤੋਂ ਆਪਣੇ ਅਸਥਾਨ 'ਤੇ ਨਗਰ ਵਿੱਚ ਫਰੀ ਆਈ ਕੈਂਪ ਲਾਉਂਦਾ ਸੀ। ਹੌਲੀ ਹੌਲੀ ਸੋਭਾ ਹੋਈ, ਡਾਕਟਰ ਕਹਿਣ ਲੱਗ ਗਿਆ ਵੀ ਜੋ ਕੁਝ ਗੁਰੂ ਹਰਕ੍ਰਿਸ਼ਨ ਚੈਰੀਟੇਬਲ ਹੋਸਪਿਟਲ ਵਿੱਚ ਹੈ ਨਾ, ਉਹ ਕਿਸੇ ਵੀ ਹਸਪਤਾਲ ਵਿੱਚ ਨਹੀਂ। ਮੈਂ ਬੜਾ ਪ੍ਰਭਾਵਿਤ ਹੋਇਆ। ਮੈਂ ਵੀਰ ਜੀ ਨੂੰ ਕਿਹਾ, ਮੈਂ ਕਿਹਾ ਸਾਡੇ ਵੀ ਇੱਕ ਕੈਂਪ ਲਾਓ। ਕਹਿੰਦੇ ਸਤਿਵਚਨ, ਉਹਨਾਂ ਦਿਨਾਂ ਵਿੱਚ ਲੈਂਸ ਹਾਲੀ ਸ਼ੁਰੂ ਹੋਏ ਸਨ, ਮਹਿੰਗੇ ਸਨ ਬੜੇ। ਕਹਿਣ ਲੱਗੇ ਲਾਵਾਂਗੇ। ਸਾਰੀ ਟੀਮ ਭੇਜ ਦਿੱਤੀ, 2-3 ਵਾਰੀ ਲਗਾਇਆ, 90-90 ਲੈਂਸ, ਪੈਸਾ ਨਹੀਂ ਕੋਈ ਲਿਆ। ਆਖਰ ਸੰਗਤਾਂ ਹੀ ਉਹਨਾਂ ਦੇ ਹੁਕਮ 'ਤੇ ਸੇਵਾ ਕਰਦੀਆਂ ਸਨ, ਪਰ ਉਹਨਾਂ ਦੀ ਅਵਸਥਾ ਗੁਰੂ ਨੇ ਅਸੀਂ ਬਣਾ ਦਿੱਤੀ ਕਿ ਇਹਨਾਂ ਚੀਜ਼ਾਂ ਤੋਂ ਨਿਰਲੇਪ ਹੋ ਗਏ ਅਤੇ ਤੈਸਾ ਹਰਖ ਤੈਸਾ ਉਸ ਸੋਗ, ਤੈਸਾ ਹਰਖ ਤੈਸਾ ਉਸ ਸੋਗ, ਤੈਸਾ ਹਰਖ ਸਦਾ ਆਨੰਦ ਤਾਂ ਨਹੀਂ ਬੇਯੋਗ, ਸਦਾ ਆਨੰਦ ਨਹੀਂ ਬੇਯੋਗ, ਤਿਸ ਨਾ ਹੀ ਸਦਾ ਆਨੰਦ ਤਿਸ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ, ਨਾਨਕ ਆਓ ਅਸੀਂ ਵੀ ਪ੍ਰੇਰਨਾ ਲਈਏ। ਅਤੇ ਗੁਰੂ ਮਹਾਰਾਜ ਕਹਿੰਦੇ ਨੇ, ਭਾਈ ਜੇ ਤੁਸੀਂ ਇਸ ਮਾਰਗ 'ਤੇ ਚੱਲਣਾ ਤਾਂ ਫਿਰ ਕੀ ਕਰੋ,
ਇਹ ਉਪਦੇਸ਼ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਨੇ ਅੱਜ ਹੀ ਮੈਂ ਰਿਕਾਰਡ ਕੀਤਾ। ਇਹ ਕੁਦਰਤੀ ਗੱਲ ਹੈ, ਜਿਹੜੀ ਚੀਜ਼ ਮਨ ਨੂੰ ਫਿਰ ਬਹੁਤ ਚੰਗੀ ਲੱਗੇ ਨਾ, ਫਿਰ ਜੀ ਕਰਦਾ ਉਹ ਸੰਗਤ ਵਿੱਚ ਵੰਡ ਦਈਏ। ਪੰਡਿਤ ਤਾਂ ਬੜੇ ਨੇ ਸਾਡੇ ਵਿੱਚ, ਗਿਆਨੀ ਤਾਂ ਬੜੇ ਬੜੇ ਵੱਡੇ ਨੇ, ਅੰਤ ਹੀ ਕੋਈ ਨਹੀਂ। ਪਰ ਮਹਾਰਾਜ ਕਹਿੰਦੇ ਨੇ, ਹੇ ਪੰਡਿਤ, ਹੇ ਗਿਆਨੀ ਅਖਵਾਉਣ ਵਾਲਿਆ, ਆ ਮੈਂ ਤੈਨੂੰ ਦੱਸਾਂ, ਜੇ ਤੂੰ ਪੰਡਿਤ ਬਣਨਾ, ਗਿਆਨੀ ਬਣਨਾ, ਫਿਰ ਕੀ ਕਰ। ਪੰਡਿਤ ਹਰ ਪੜ ਤਜੋ ਵਿਕਾਰ, ਪੰਡਿਤ ਹਰ ਪੜ ਤਜੋ ਵਿਕਾਰ। ਮੈਂ ਕਿਉਂਕਿ ਵਿਆਕਰਨ ਜਾਂ ਲਗਾ ਮਾਤਰਾ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਲੱਗ ਪਿਆ। ਪੰਡਿਤ ਤੱਤੇ ਨੂੰ ਉਂਕਣ ਨਾਲ ਵੀ ਆਉਂਦਾ, ਸੋ ਪੰਡਿਤ। ਪਰ ਜਿੱਥੇ ਪੰਡਿਤ ਤੱਤਾ ਮੁਕਤਾ ਹੋਵੇ, ਉੱਥੇ ਪੰਡਿਤ ਸੰਬੋਧਨ ਹੈ। ਪਲੂਰਲ ਵਾਸਤੇ ਵੀ ਪੰਡਿਤਾਂ, ਜਿੱਥੇ ਬਹੁਤੇ ਪੰਡਿਤਾਂ ਦੀ ਗੱਲ ਹੋਵੇ, ਉੱਥੇ ਵੀ ਤੱਤਾ ਮੁਕਤਾ ਹੁੰਦਾ। ਇੱਥੇ ਪੰਡਿਤ ਨੂੰ ਸੰਬੋਧਨ ਕਰਕੇ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਹੇ ਪੰਡਿਤ, ਹੇ ਵਿਦਵਾਨ, ਹੇ ਗਿਆਨੀ ਅਖਵਾਉਣ ਵਾਲਿਆ, ਪੰਡਿਤ ਹਰ ਪੜ ਤਜੋ ਵਿਕਾਰ, ਪੰਡਿਤ ਹਰ ਪੜ ਤਜੋ ਵਿਕਾਰ। ਗੁਰਮੁਖ ਭੋਜਨ ਉਤਰੋ ਪਾਰਾ, ਗੁਰਮੁਖ ਭੋਜਨ ਉਤਰੋ ਪਾਰਾ, ਸਾਰੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਦੋ ਅੱਖਰਾਂ ਉੱਤੇ ਅਧਾਰਿਤ ਹੈ, ਇੱਕ ਗੁਰਮੁਖ, ਇੱਕ ਮਨਮੁਖ। ਗੁਰਮੁਖ ਜਨਮ ਸਵਾਰ ਲੈਂਦਾ, ਮਨਮੁਖ ਜਨਮ ਵਿਗਾੜ ਲੈਂਦਾ। ਗੁਰਮੁਖ ਕਿਸ ਨੂੰ ਕਿਹਾ ਜਾਂਦਾ? ਜਿਹਦਾ ਮੂੰਹ ਗੁਰੂ ਵੱਲ ਹੈ, ਜਿਹੜਾ ਆਪਣੇ ਜੀਵਨ ਨੂੰ ਗੁਰੂ ਦੇ ਆਸ਼ੇ ਮੁਤਾਬਕ ਢਾਲਦਾ। ਆਖਿਆ ਗੁਰਮੁਖ ਬਣ ਕੇ ਭੋਜਲ ਉਤਰੋ ਪਰ। ਇਹ ਸੰਸਾਰ ਜਿਸ ਨੂੰ ਭੋਜਲ ਵੀ ਕਿਹਾ ਜਾਂਦਾ, ਭਵਜਲ ਵੀ ਕਿਹਾ ਜਾਂਦਾ, ਜਿਹਦਾ ਅਰਥ ਹੈ ਕਿ ਜਿਸ ਵਿੱਚ ਡਰ ਦਾ ਪਾਣੀ ਹੈ। ਰੋਜ਼ ਤੁਸੀਂ ਪੜ੍ਹਦੇ ਹੋ, ਤਿੱਤ ਸਰਵਰੜ ਹੈ ਭਈਲੇ ਨਿਵਾਸਾ, ਪਾਣੀ ਪਾਵਕ ਤਿੰਨੇ ਕੀ। ਪੰਕ ਜੋ ਮੋਹ ਪੱਗ ਨਹੀਂ ਚੱਲੇ, ਹਮ ਦੇਖਾ ਤਾਂ ਡੂਬੀ ਅਲੇ। ਪਰ ਅਸੀਂ ਕਦੇ ਵੀ ਪੜ੍ਹਦੇ ਹੋਏ ਆਪਣੇ ਮਨ ਨੂੰ ਨਹੀਂ ਜੋ ਸੁਣਾਉਂਦੇ। ਗੁਰਦੇਵ ਤਾਂ ਕਹਿੰਦੇ ਨਹੀਂ ਬਈ, ਆਪਣੇ ਮਨ ਨੂੰ ਸਮਝਾਓ। ਮਨ ਏਕ ਨਾ ਚੇਤ ਮੂੜ ਮਨ, ਮਨ ਏਕ ਨਾ ਚੇਤ ਮੂੜ ਮਨ। ਓਏ ਮੂਰਖ ਮਨਾ, ਹੋਰ ਸਭ ਕੰਮਾਂ ਵਿੱਚ ਤੂੰ ਬੜਾ ਚਤਰ ਹੈ, ਬੜਾ ਚਲਾਕ ਹੈ, ਬੜਾ ਹੁਸ਼ਿਆਰ ਹੈ, ਅਤੇ ਜਿਹੜਾ ਕੰਮ ਕਰਨ ਵਾਲਾ ਉਹ ਤੂੰ ਕਰਦਾ ਨਹੀਂ, ਅਤੇ ਨਤੀਜਾ ਪਤਾ ਕੀ ਨਿਕਲ ਰਿਹਾ? ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਜੀਵਨ ਤਾਂ ਬੜਾ ਕੀਮਤੀ ਹੈ, ਇਹਨਾਂ ਗੁਣ ਵਾਲਾ। ਕਿਸੇ ਹੋਰ ਜੂਨੀ ਵਿੱਚ ਇਹ ਗੁਣ ਨਹੀਂ ਹੈਗੇ। ਰੋਜ਼ ਸਾਨੂੰ ਭਗਤ ਜੀ ਤਾੜਨਾ ਵੀ ਕਰਦੇ, ਓਏ ਹੁਣ ਨਹੀਂ ਜਪਦਾ ਫਿਰ ਕਦੋਂ ਜਪੇਗਾ? ਜਦੋਂ ਚਾਰ ਪਾਂਵ ਦੋਏ ਸਿੰਘ ਗੁੰਗ ਮੁੱਖ, ਤਬ ਕੈਸੇ ਗੁਣ ਗਈਆਂ। ਉਦੋਂ ਕਿਵੇਂ ਗੁਣ ਗਾਏਗਾ? ਉਦੋਂ ਤਾਂ ਸੰਗਤ ਵਿੱਚ ਆਏ ਹੀ ਨਹੀਂ ਜਾ ਸਕਦੇ। ਕੋਈ ਪਸ਼ੂ ਆ ਸਕਦਾ? ਕੋਈ ਕਟੜਾ ਬਛੜਾ ਆ ਸਕਦਾ? ਇੱਥੇ ਮਨੁੱਖ ਹੀ ਆ ਸਕਦਾ। ਇਸ ਲਈ ਚਾਰ ਪਾਮ ਦੋਏ ਸਿੰਘ ਗੁੰਗ ਮੁੱਖ, ਤਬ ਕੈਸੇ ਗੁਣ ਗਈ ਹੈ। ਉਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ। ਹਰ ਬਿਨ ਬੈਲ ਬੇਰਾਨੇ ਹੋਈ ਹੈ, ਹਰ ਬਿਨ ਬੈਲ ਬੇਰਾਨੇ ਹੋਈ ਹੈ। ਕੀ ਹਾਲਤ ਹੁੰਦੀ ਹੈ ਪਸ਼ੂਆਂ ਦੀ ਦੇਖੋ ਤਾਂ ਗੁਰਦੇਵ ਸਾਨੂੰ ਸਮਝਾਉਂਦੇ ਨੇ, ਬਈ ਨਿਰੇ ਗਿਆਨੀ ਹੋਣ ਦਾ ਮਾਣ ਨਾ ਕਰੋ, ਨਿਰੇ ਪੰਡਿਤ ਹੋਣ ਦਾ ਮਾਣ ਨਾ ਕਰੋ, ਬਲਕਿ ਹਰੀ ਨੂੰ ਪੜ੍ਹ ਕੇ, ਹਰੀ ਨੂੰ ਸਿਮਰ ਕੇ ਵਿਕਾਰਾਂ ਨੂੰ ਛੱਡੋ।
ਅਤੇ ਗੁਰਮੁਖ ਬਣ ਜਾਓ ਅਤੇ ਗੁਰੂ ਦੇ ਦੱਸੇ ਰਾਹ 'ਤੇ ਚੱਲੋ, ਫਿਰ ਕੀ ਹੋਵੇਗਾ? ਗੁਰਮੁਖ ਭੋਜਨ ਉਤਰੋ ਪਾਰਾ, ਗੁਰਮੁਖ ਭੋਜਨ ਉਤਰੋ ਪਾਰਾ। ਜਿਹੜੇ ਗੁਰਮੁਖ ਨੇ ਉਹਨਾਂ ਦੀ ਸੰਗਤ ਕਰਕੇ ਇਹ ਸਮਝ ਆਉਂਦੀ, ਸੰਗਤ ਵਿੱਚ ਰਹਿਣ ਕਰਕੇ ਸਮਝ ਆਉਂਦੀ ਹੈ। ਸੱਚਮੁੱਚ ਵੀਰ ਜੀ ਨੂੰ ਮੈਂ ਹੋਰ ਤਾਂ ਕੋਈ ਸ਼ਬਦ ਨਹੀਂ ਕਹਿ ਸਕਦਾ, ਪਰ ਉਹ ਗੁਰਮੁਖ ਸਨ। ਉਹਨਾਂ ਦਾ ਮੂੰਹ ਗੁਰੂ ਵੱਲ ਸੀ, ਉਹ ਗੁਰੂ ਤੋਂ ਬਿਨਾਂ ਹੋਰ ਕਿਸੇ ਪਾਸੇ ਦੀ ਗੱਲ ਨਹੀਂ ਕਰਦੇ ਸਨ। ਉਹਨਾਂ ਨੂੰ ਸਟੇਜ 'ਤੇ ਬੈਠਿਆਂ ਸੁਣ ਲਓ, ਕਮਰੇ ਵਿੱਚ ਬੈਠਿਆਂ ਗੱਲ ਕਰ ਲਓ, ਉਹ ਪਰਮੇਸ਼ੁਰ ਦੀ ਗੱਲ ਕਰਦੇ ਸਨ। ਤੋ ਗੁਰਦੇਵ ਕਹਿੰਦੇ ਨੇ ਜਿਹੜੇ ਗੁਰਮੁਖਾਂ ਦੀ ਸੰਗਤ ਕਰੋ, ਫਿਰ ਉਹਦੀ ਸੇਵਾ ਕਰੋ। ਸੇਵਾ ਕਿਹਦੀ ਕਰਨ ਦੀ ਕਹਿੰਦੇ ਸਨ? ਉਸ ਪਰਮਾਤਮਾ ਦੀ। ਗੁਰਮੁਖ ਸੇਵਾ ਪ੍ਰਾਨ ਅਧਾਰਾ, ਗੁਰਮੁਖ ਸੇਵਾ ਪ੍ਰਾਨ ਅਧਾਰਾ। ਪ੍ਰਾਣਾਂ ਦਾ ਆਧਾਰ ਜੋ ਵਾਹਿਗੁਰੂ ਹੈ, ਉਹਦਾ ਸਿਮਰਨ ਕਰੋ। ਫਿਰ ਹਰ ਜੀਉ ਰਾਖੋ ਹਿਰਦੈ ਔਰ ਧਾਰਾ, ਹਰ ਜੀਉ ਰਾਖੋ ਹਿਰਦੈ ਔਰ ਧਾਰਾ, ਹਰ ਜੀਉ। ਹਿਰਦੈ ਦੇ ਦੱਦੇ ਨੂੰ ਦੋ ਲਾਵਾਂ ਨੇ, ਹਿਰਦੇ ਵਿੱਚ ਔਰ ਧਾਰਾ, ਔਰ ਕਹਿੰਦੇ ਨੇ ਹਿਰਦੇ ਨੂੰ ਧਾਰਨ ਕਰ ਲਓ। ਇਹ ਸੀ ਉਹਨਾਂ ਦੀ ਪ੍ਰੇਰਨਾ, ਬਈ ਵਾਹਿਗੁਰੂ ਨੂੰ ਹਿਰਦੇ ਵਿੱਚ ਵਸਾ ਲਓ। ਔਰ ਹਿਰਦੇ ਵਿੱਚ ਵਸਾਉਣ ਦਾ ਤਰੀਕਾ ਜੋ ਉਹ ਦੱਸਦੇ ਸਨ, ਉਹ ਬੜਾ ਸਰਲ ਅਤੇ ਸੌਖਾ ਸੀ, ਕਿਉਂਕਿ ਗੁਰੂ ਸਾਹਿਬ ਨੇ ਦੱਸਿਆ ਹੀ ਇਸ ਤਰ੍ਹਾਂ। ਆਖਿਆ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ, ਮਨ ਤਨ ਭੈ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ, ਪ੍ਰਗਟੇ ਭਲੇ ਸੰਜੋਗਾ, ਜਿਤਨਾ ਜੀਵਨ ਸੰਗਤ ਵਿੱਚ ਵਿਚਰਨ ਲਈ ਵਾਹਿਗੁਰੂ ਨੇ ਬਖਸ਼ਿਆ, ਉਹ ਆਪ ਬਾਣੀ ਨਾਲ ਜੁੜੇ ਅਤੇ ਸਾਨੂੰ ਬਾਣੀ ਨਾਲ ਜੋੜਨ ਦੀ ਪ੍ਰੇਰਨਾ ਕੀਤੀ। ਆਖਿਆ ਪ੍ਰਭ ਬਾਣੀ ਸ਼ਬਦ ਸੁਪਾਖਿਆ, ਪ੍ਰਭ ਬਾਣੀ ਸ਼ਬਦ ਸੁਪਾਖਿਆ, ਇਹ ਵਾਹਿਗੁਰੂ ਦੀ ਬਾਣੀ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰਨ ਗੁਰਸਾਗਰ ਰਤਨੀ ਭਰਪੂਰ ਹੈ, ਗੁਰਸਾਗਰ ਰਤਨੀ ਭਰਪੂਰ। ਪੋਥੀ ਪਰਮੇਸ਼ੁਰ ਕਾ ਥਾਂ, ਜਿਨ੍ਹਾਂ ਨੇ ਪਰਮੇਸ਼ੁਰ ਨੂੰ ਮਿਲਣਾ ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਓ। ਅਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਲਈ ਆ ਜਿਹੜਾ ਸਾਧ ਸੰਗਤ ਵਿੱਚ ਆਉਣਾ, ਇਹ ਬਹੁਤ ਜ਼ਿਆਦਾ, ਇਹਦੇ ਉੱਤੇ ਬੜਾ ਹੀ ਜ਼ੋਰ ਦਿੰਦੇ ਸਨ। ਔਰ ਸੱਚਮੁੱਚ ਉਹਨਾਂ ਦੇ ਉਹਨਾਂ ਬਚਨਾਂ ਨੂੰ ਵੇਖ ਕੇ ਸੰਗਤਾਂ ਹੁੰਮ ਮਾ ਕੇ ਆਉਂਦੀਆਂ, ਇੰਨੇ ਚਾਅ ਨਾਲ ਆਉਂਦੀਆਂ, ਇੰਨੀ ਇੰਨੀ ਦੂਰੋਂ ਆਉਂਦੀਆਂ, ਹੱਥੀਂ ਸੇਵਾ ਕਰਦੀਆਂ, ਜੀਵਨ ਬਦਲ ਜਾਂਦਾ। ਤੋ ਗੱਲ ਕੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਿਆਰਿਓ ਨਿਰਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜ੍ਹੇ ਹੋ ਕੇ ਇਹ ਪੜ੍ਹੀ ਜਾਣਾ ਕਿ ਗੁਰੂ ਗ੍ਰੰਥ ਜੀ ਮਾਨੇ ਹੋ? ਤੁਸੀਂ ਆਖੋ ਇਹ ਗਲਤ ਹੈ, ਨਾ ਪੜ੍ਹਿਆ ਕਰੀਏ। ਨਹੀਂ ਨਹੀਂ ਪੜ੍ਹੋ, ਪਰ ਜੋ ਅਗਲੀ ਪੰਕਤੀ ਉਹ ਵੀ ਤਾਂ ਪੜ੍ਹੋ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇ। ਹੁਣ ਦੇ ਮੰਨ ਕੇ ਅਸੀਂ ਰੁਮਾਲੇ ਬੜੇ ਕੀਮਤੀ ਚੜ੍ਹਾਏ, ਸਰਦੀ ਤੋਂ ਬਚਾਓ, ਗਰਮੀ ਤੋਂ ਬਚਾਓ, ਇੱਧਰ ਤਾਂ ਚੱਲ ਪਏ,
ਪਰ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਨਹੀਂ ਕੀਤੀ। ਪ੍ਰਭ ਬਾਣੀ ਸ਼ਬਦ ਸੁਪਾਖਿਆ, ਪ੍ਰਭ ਬਾਣੀ ਸ਼ਬਦ ਸੁਪਾਖਿਆ, ਇਹ ਬੜੀ ਸ਼ੁਭ ਬੋਲੀ ਵਿੱਚ ਹੈ। ਕਿਤਨੀ ਸ਼ੁਭ ਬੋਲੀ ਹੈ। ਕੋਈ ਸੰਸਕ੍ਰਿਤ ਦਾ ਸ਼ਲੋਕ ਮੈਂ ਪੜ੍ਹਦਿਆਂ, ਕੋਈ ਅਰਬੀ ਫਾਰਸੀ ਦੀ ਆਇਤ ਪੜ੍ਹਦਿਆਂ ਤੁਹਾਨੂੰ ਸਮਝ ਆ ਜਾਏਗੀ? ਤੁਸੀਂ ਆਖੋ ਸਾਨੂੰ ਸਮਝ ਆਉ। ਬਾਣੀ ਤਾਂ ਸਰਲ ਹੈ, ਪ੍ਰਭ ਕੇ ਸਿਮਰਨ ਗਰਭ ਨਾ ਵਸੇ, ਪ੍ਰਭ ਕੇ ਸਿਮਰਨ ਦੁੱਖ ਜਮ ਨਸੇ, ਪ੍ਰਭ ਕੇ ਸਿਮਰਨ ਕਾਲ ਪਰ ਹਰੇ, ਪ੍ਰਭ ਕੇ ਸਿਮਰਨ, ਕਿਹੜੀ ਗੱਲ ਨਹੀਂ ਸਮਝ ਆਈ? ਇੰਨੇ ਪਿਆਰ ਵਾਲੀ ਬਾਣੀ, ਪਰ ਅਸੀਂ ਸਿਰਫ ਮੱਥਾ ਟੇਕਣ, ਬਸ ਦਿਖਾਵੇ ਤਾਂ ਚੱਲ ਗਏ। ਨਹੀਂ ਨਹੀਂ, ਪਾਤਸ਼ਾਹ ਕਹਿੰਦੇ ਨੇ ਗਾਵੋ ਸੁਣੋ ਪੜ੍ਹੋ ਨਿਤ ਭਾਈ, ਗਾਵੋ ਸੁਣੋ ਪੜ੍ਹੋ ਨਿਤ ਭਾਈ, ਜੋ ਜ਼ਿੰਮੇਵਾਰੀ ਸਾਡੀ ਉਹ ਤਾਂ ਅਸੀਂ ਕਰੀਏ, ਫਿਰ ਅਗਲੀ ਜ਼ਿੰਮੇਵਾਰੀ ਗੁਰੂ ਆਪ ਕਰੇਗੀ। ਗੁਰਪੂਰੇ ਤੂੰ ਰਾਖਿਆ, ਗੁਰਪੂਰੇ ਤੂੰ ਰਾਖਿਆ, ਆਖਿਆ ਜਿਹੜਾ ਗੁਰੂ ਦੇ ਦੱਸੇ ਰਾਹ 'ਤੇ ਚੱਲੇਗਾ, ਗੁਰਮੁਖ ਸੋਭਾ ਸੱਚ ਦੁਆਰਾ, ਗੁਰਮੁਖ ਸੋਭਾ ਸੱਚ ਦੁਆਰਾ, ਗੁਰਮੁਖ ਸੱਚੇ ਦੁਆਰੇ 'ਤੇ ਉਹਨਾਂ ਦੀ ਸੋਭਾ ਹੋਵੇ। ਨਿਰੀ ਉੱਥੇ ਨਹੀਂ ਹੋਵੇਗੀ, ਇੱਥੇ ਵੀ ਹੋਵੇ। ਰੋਜ਼ ਪੜ੍ਹਦੇ ਹਾਂ, ਸੱਚੇ ਮਾਰਗ ਚੱਲਦੇ ਹਾਂ, ਸੱਚੇ ਮਾਰਗ ਚੱਲਦੇ ਹਾਂ, ਉਸਤ ਕਰੇ ਜਹਾਨ, ਉਸਤ ਕਰੇ ਜਹਾਨ, ਲਓ ਅਗਲੀਆਂ ਪੰਕਤੀਆਂ ਵਿੱਚ ਗੁਰੂ ਅਮਰਦਾਸ ਜੀ ਕਹਿੰਦੇ ਨੇ, ਜਿਹੜੇ ਗੁਰਮੁਖ ਬਣ ਜਾਣਗੇ, ਜਿਹੜੇ ਗੁਰੂ ਦੇ ਦੱਸੇ ਰਾਹ 'ਤੇ ਚੱਲਣਗੇ, ਉਹਨਾਂ ਦੀ ਪਛਾਣ ਕੀ ਹੈ? ਗੁਰਮੁਖ ਵਿੱਚੋਂ ਹਉਮੈ ਜਾਏ, ਗੁਰਮੁਖ ਵਿੱਚੋਂ ਹਉਮੈ ਜਾਏ, ਮੈਨੂੰ ਤਾਂ ਕਹਿਣ ਦੀ ਲੋੜ ਨਹੀਂ, ਤੁਸੀਂ ਸਾਰੇ ਉਹਨਾਂ ਦੀ ਨੇੜਤਾ ਵਿੱਚ ਰਹੇ ਹੋ। ਕਦੇ ਹਉਮੈ ਦਾ ਬੋਲ ਕੋਈ ਆਇਆ ਹੀ, ਨਿਮਰਤਾ ਹੀ ਮਿਠਾਸ ਹੀ ਮਿਠਾਸ। ਇਹ ਗੁਰਮੁਖ ਦੀ ਪਛਾਣ ਹੈ, ਜਿਹੜਾ ਗੁਰੂ ਦੇ ਦੱਸੇ ਰਾਹ 'ਤੇ ਚੱਲੇਗਾ, ਗੁਰਮੁਖ ਵਿੱਚੋਂ ਹਉਮੈ ਜਾਏ, ਗੁਰਮੁਖ ਵਿੱਚੋਂ ਹਉਮੈ ਜਾਏ, ਗੁਰਮੁਖ ਮੈਲ ਨਾ ਲਾਗੈ ਆਏ, ਗੁਰਮੁਖ ਮੈਲ ਨਾ ਲਾਗੈ ਆਏ, ਮੈਨੂੰ ਪਤਾ ਨਹੀਂ ਸਾਹ ਹਰਬੰਸ ਸਿੰਘ ਜੀ ਆਏ ਨੇ ਕਿ ਨਹੀਂ। ਕਿਤਨੀ ਵਾਰੀ ਕਿਤਨੀ ਮਾਇਆ ਸੰਗਤ ਨੇ ਕੀਰਤਨ ਰੂਪ ਦੇਣੀ, ਕਦੇ ਵੀਰ ਜੀ ਨੇ ਹੱਥ ਨਹੀਂ ਲਾਉਣਾ, ਕਦੇ ਉਸ ਪਾਸੇ ਨਜ਼ਰ ਹੀ ਨਹੀਂ ਪਾਈ, ਭਾਈ ਗੁਰਮੁਖ ਇੱਥੇ ਵਰਤੋ, ਇੱਥੇ ਸੇਵਾ, ਨਾ ਹੋਮੇ ਨਾ ਮਾਇਆ ਦੀ ਮੈਲ। ਇਹ ਗੁਰੂ ਦੀ ਸ਼ਰਨ ਵਿੱਚ ਆਇਆ ਭਾਈ, ਇਹ ਗੁਣ ਸਹਿਜੇ ਹੀ ਮਿਲਦੇ ਹਨ। ਗੁਰਮੁਖ ਹਉਮੈ ਮੈਲ ਗਵਾਏ, ਗੁਰਮੁਖ ਹਉਮੈ ਮੈਲ ਗਵਾਏ, ਗੁਰਮੁਖ ਮੈਲ ਨਾ ਲਾਗੈ ਆਏ, ਗੁਰਮੁਖ ਮੈਲ ਨਾ ਲਾਗੈ ਆਏ, ਪਹਿਲੀ ਪੰਕਤੀ ਨੂੰ ਫਿਰ ਸੋਧ ਲਓ, ਮੇਰੇ ਕੋਲ ਗਲਤੀ ਹੋ ਗਈ। ਗੁਰਮੁਖ ਵਿੱਚੋਂ ਹਉਮੈ ਜਾਏ,
ਗੁਰਮੁਖ ਮੈਲ ਨਾ ਲੱਗੇ ਆਏ, ਫਿਰ ਕੀ ਹੋਵੇਗਾ? ਜਦੋਂ ਮੈਲ ਚਲੀ ਗਈ, ਹਉਮੈ ਨੇ ਤਾਂ ਸਾਰਾ ਕੰਮ ਵਿਗਾੜਿਆ। ਫਿਰ ਗੁਰਮੁਖ ਨਾਮ ਵਸੈ ਮਨ ਆਏ, ਗੁਰਮੁਖ ਨਾਮ ਵਸੈ ਮਨ ਆਏ, ਗੁਰਮੁਖ ਦੇ ਹਿਰਦੇ ਵਿੱਚ ਨਾਮ ਆ ਕੇ ਵਸ ਜਾ। ਅਤੇ ਜਿਹਦੇ ਅੰਦਰ ਵਸ ਜਾਏ ਫਿਰ ਉਹਦੇ ਹਰ ਬੋਲ ਵਿੱਚੋਂ ਨਾਮ ਹੀ ਨਿਕਲ ਆਖਿਆ। ਉਹਦਾ ਹਰ ਕਰਮ ਧਰਮ ਜਿਹੜਾ ਉਹ ਸੱਚ ਉੱਤੇ ਆਧਾਰਿਤ ਹੋ ਜਾਂਦਾ। ਗੁਰਮੁਖ ਕਰਮ ਧਰਮ ਸੱਚ ਹੋਈ, ਗੁਰਮੁਖ ਕਰਮ ਧਰਮ ਸੱਚ ਹੋਈ, ਉਹਦਾ ਕਰਮ ਧਰਮ ਸਭ ਕੁਝ ਸੱਚ ਹੀ ਹੁੰਦਾ। ਉਹ ਝੂਠ ਵਾਲੇ ਪਾਸੇ ਜਾਂਦਾ ਹੀ ਨਹੀਂ, ਉਹਨੂੰ ਝੂਠ ਦਾ ਪਤਾ ਹੀ ਨਹੀਂ ਰਹਿੰਦਾ। ਔਰ ਇਸ ਨਾਮ ਦੀ ਬਰਕਤ ਨਾਲ ਗੁਰਮੁਖ ਅਹੰਕਾਰ ਜਲਾਏ ਦੋਈ। ਦੋਈ ਦਾ ਮਤਲਬ ਹੈ ਦਵੈਤ, ਇਹ ਮੇਰ ਤੇਰ ਜਿਹੜੀ ਹੈ ਨਾ, ਸੱਚਮੁੱਚ ਉਹਨਾਂ ਦੀ ਗੱਲਬਾਤ ਵਿੱਚ ਸੇਵਾਦਾਰ ਕੁਝ ਕਰਦੇ ਰਹਿਣ ਨਾ ਕਰਦੇ ਰਹਿਣ, ਉਹਨਾਂ ਦੀ ਦ੍ਰਿਸ਼ਟੀ 'ਚ ਦਵੈਤ ਨਾਮ ਦੀ ਚੀਜ਼ ਨਹੀਂ ਦਿੱਤੀ। ਨੇੜਤਾ, ਪਿਆਰ, ਅਹੰਕਾਰ ਦਾ ਤਾਂ ਕਿਸੇ ਨੇ ਕਦੇ ਬੋਲ ਸੁਣਿਆ ਹੀ ਨਹੀਂ ਹੋਣਾ, ਇਹ ਗੁਰਮੁਖ ਦੇ ਲੱਛਣ ਨੇ। ਪਰ ਇਹ ਨਾਮ ਦੀ ਬਰਕਤ ਦੇ ਨਾਲ ਤੁਸੀਂ ਵੀ ਪ੍ਰਾਪਤ ਕਰ ਸਕਦੇ ਹੋ, ਮੈਂ ਵੀ ਕਰ ਸਕਦਾ। ਬਾਬੇ ਨੇ ਤਾਂ ਸੌਖਾ ਰਾਹ ਦੱਸਿਆ ਸਾਨੂੰ, ਆਖਿਆ ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਭਗਵੀਂ ਕੱਪੜੀ, ਯੋਗ ਨ ਮੈਲੇ ਵੇਸ, ਯੋਗ ਨ ਮੈਲੇ ਵੇਸ, ਨਾਨਕ ਘਰ ਬੈਠਿਆਂ ਯੋਗ ਪਾਈ ਹੈ, ਨਾਨਕ ਘਰ ਬੈਠਿਆਂ ਯੋਗ ਪਾਈ, ਨਾਨਕ ਘਰ ਬੈਠੇ ਸਤਿਗੁਰ ਕੈ ਉਪਦੇਸ, ਸਤਿਗੁਰ ਕੈ ਉਪਦੇਸ, ਜਦੋਂ ਅਹੰਕਾਰ ਅਤੇ ਦਵੈਸ਼ ਨਾਮ ਦੀ ਬਰਕਤ ਨਾਲ ਸੜ ਗਿਆ ਫਿਰ ਕੀ ਹੁੰਦਾ? ਗੁਰਮੁਖ ਨਾਮ ਰਤੇ ਸੁਖ ਹੋਈ, ਗੁਰਮੁਖ ਨਾਮ ਰਤ ਸੁਖ ਹੋਈ, ਅੱਜ ਮੈਂ ਕਿਸੇ ਬੱਚੇ ਨੂੰ ਫੋਨ ਕਰਕੇ ਪੁੱਛਿਆ, ਸੁਣਾ ਬਈ ਤੇਰੀ ਤਬੀਅਤ ਕੀ ਹੈ? ਕਹਿੰਦਾ ਜੀ ਹੋਰ ਤਾਂ ਕੋਈ ਤਕਲੀਫ ਨਹੀਂ, ਬਸ ਟੈਨਸ਼ਨ ਜੀ ਰਹਿੰਦੀ ਹੈ। ਮੈਂ ਕਿਹਾ ਟੈਨਸ਼ਨ ਤੋਂ ਮੁਕਤ ਹੋਣਾ ਹੈ? ਚੁੱਪ ਕਰਕੇ ਮੈਂ ਕਿਹਾ ਗੁਰੂ ਸਾਹਿਬ ਤਾਂ ਕਹਿੰਦੇ ਨੇ ਜੇ ਟੈਨਸ਼ਨ ਤੋਂ ਮੁਕਤ ਹੋਣਾ ਤਾਂ ਫਿਰ ਇਹ ਸਬਕ ਯਾਦ ਕਰ ਲਓ, ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੂਝੇ ਸੋ ਸਹਿਜ ਸਮਾਣ, ਜੋ ਇਵ ਬੂਝੇ ਸੋ ਸਹਿਜ ਸਮਾਣ, ਇਹ ਸਭ ਕੁਝ ਗੁਰੂ ਗ੍ਰੰਥ ਸਾਹਿਬ ਵਿੱਚੋਂ ਮਿਲਿਆ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਪਿਆਰਿਓ, ਸੰਪੈ ਦੇਖ ਨ ਹਰਖੀਐ, ਸੰਪੈ ਦੇਖ ਨ ਹਰਖੀਐ, ਹਰਖੀਐ, ਚਾਰ ਪੈਸੇ ਵੱਧ ਆ ਜਾਣ, ਬਹੁਤੇ ਖੁਸ਼ ਨਾ ਹੋਵੋ, ਅਤੇ ਬਿਪਤ ਦੇਖ ਨਾ ਰੋਏ, ਬਿਪਤ ਦੇਖ ਨਾ ਰੋਏ, ਬਿਪਤ
ज्यों संपै त्यों विपत है, ज्यों संपै त्यों विपत है। बिद ने रचिया सो होए, बिद ने रचिया सो होए। परे होवेगा तां गुरु अमरदास जी कहंदे ने, दूजियां नूं उपदेश करन तो पहला अपने मन नूं करो। अपना मन पर बोधो बुझो सोई, अपना मन पर बोधो बुझो सोई। अपना मन पर बोधो जाति करे आप नहीं समझते। गुरु अमरदास जी कहते ने, तुम लख लोगों को उपदेश करी जाओ, कोई असर नहीं होगा। लोग समझावो सुने न कोई, लोग समझावो सुने न कोई। गुरमुख समझो सदा सुख होई, गुरमुख समझो सदा सुख होई। ਤੁਹਾਡੀ ਆਵਾਜ਼ ਦੇ ਮੱਧਮ ਹੋਣ ਨਾਲ ਮੈਂ ਸਮਝਣਾ ਤੁਸੀਂ ਥੱਕ ਗਏ, ਕਿਉਂਕਿ ਇਹ ਵੀ ਇੱਕ ਅਵਸਥਾ ਹੁੰਦੀ ਹੈ। ਪਰ ਮੈਨੂੰ ਤਾਂ ਥਕਾਵਟ ਨਹੀਂ ਆਉਂਦੀ, ਸਗੋਂ ਚਾਅ ਜਿਹਾ ਚੜ੍ਹਦਾ। ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਸਮਝੋ ਸਦਾ ਸੁੱਖ ਹੋਈ। ਹੁਣ ਦੂਜਾ ਪੱਖ ਵੀ ਸਮਝਾਉਂਦੇ ਨੇ, ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਨੇ, ਭਾਵੇਂ ਉਹ ਸਿੱਖੀ ਸਰੂਪ ਵਿੱਚ ਹੀ ਹੋਣ, ਉਹ ਕੀ ਕਰਦੇ ਨੇ? ਉਹ ਡੰਪ ਬੜਾ ਕਰਦੇ, ਅਡੰਬਰ ਕਰਨਗੇ ਭਾਈ। ਲੋਕਾਂ ਨੂੰ ਪਤਾ ਲੱਗ ਜਾਏ ਇਹਨਾਂ ਕੋਲ ਚਾਰ ਪੈਸੇ ਹੈਗੇ ਨੇ, ਹੋਰ ਚਤੁਰਾਈਆਂ ਚਲਾਕੀਆਂ ਬੜੀਆਂ ਕਰਨ। ਮਾਰਗ ਨੇ ਮਨਮੁੱਖ ਡੰਪ ਬਹੁਤ ਚਤੁਰਾਈ, ਮਨਮੁੱਖ ਡੰਪ ਬਹੁਤ ਚਤੁਰਾਈ। ਬਾਣੀ ਸ਼ੀਸ਼ਾ ਹੈ, ਸ਼ੀਸ਼ਾ ਦਰਪਣ। ਜਿਵੇਂ ਤੁਸੀਂ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਆਪਣੀ ਪੱਗ ਬੰਨਦੇ ਹੋ ਨਾ, ਬੜਾ ਟਾਈਮ ਲਾਉਂਦੇ ਹੋ। ਕਿਉਂ? ਕਿਧਰੇ ਕੋਈ ਇਹ ਨਾ ਆਖੇ ਜੀ ਪੱਗ ਠੀਕ ਨਹੀਂ ਵੱਜੀ ਹੋਈ। ਮੇਰੀਆਂ ਧੀਆਂ ਭੈਣਾਂ ਬੜਾ ਮੇਕਅਪ ਕਰਦੀਆਂ, ਕੋਈ ਇਹ ਨਾ ਆਖੇ ਇਹਨੂੰ ਵਾਲੀ ਨਹੀਂ ਹੈਗਾ ਕਿਸੇ ਗੱਲ। ਪਾਤਸ਼ਾਹ ਕਹਿੰਦੇ ਨੇ, ਇਹੋ ਜਿਹਾ ਗੁਰਮੁਖਾਂ ਨੂੰ ਨਹੀਂ ਚੰਗਾ ਲੱਗ। ਮਨਮੁੱਖ ਕਰਦੇ ਨੇ ਮਨਮੁੱਖ ਡੰਪ ਬਹੁਤ ਚਤੁਰਾਈ, ਪਰ ਜੋ ਕਿਛ ਕਮਾਵੇ ਸੋ ਥਾਏ ਨਾ ਪਾਈ, ਜੋ ਕਿਛ ਕਮਾਵੇ ਸੋ ਥਾਏ ਨਾ ਪਾਈ। ਨਤੀਜਾ ਕੀ ਨਿਕਲਦਾ ਹੈ? ਆਵੇ ਜਾਵੇ ਠੌਰ ਨਕਾਈ, ਆਵੇ ਜਾਵੇ ਠੌਰ ਨਕਾਈ। ਇਹ ਗੁਰਬਾਣੀ ਦਾ ਵਿਲੱਖਣ ਤਰੀਕਾ ਹੈ, ਦੋਵੇਂ ਪੱਖ ਨਾਲ ਨਾਲ ਸਮਝਾ ਦਿੱਤੇ ਭਾਈ। ਗੁਰੂ ਕਾ ਸਿੱਖ ਕਿਤੇ ਭਟਕ ਨਾ ਜਾਏ, ਆਖਿਆ ਗੁਰਮੁਖ ਦੇ ਲੱਛਣ ਵੀ ਤੁਸੀਂ ਸੁਣ ਲਏ ਨੇ, ਹੁਣ ਮਨਮੁੱਖ ਦੇ ਵੀ ਸੁਣ ਲਓ। ਮਨਮੁੱਖ ਕੀ ਕਰਦਾ? ਮਨਮੁੱਖ ਬਹੁਤ ਕਰੇ ਅਭਿਮਾਨਾ, ਮਨਮੁੱਖ ਬਹੁਤ ਕਰੇ ਅਭਿਮਾਨਾ। ਮਨਮੁੱਖ ਹਰ ਗੱਲ ਵਿੱਚ ਹੰਕਾਰ ਕਰਦਾ, ਮੈਂ ਸੇਵਾ ਕੀਤੀ, ਮੈਂ ਆਹ ਕੀਤਾ, ਮੈਂ ਉਹ ਕੀਤਾ। ਇਹ ਅਭਿਮਾਨ ਕਰਨਾ ਮਨਮੁਖਤਾ ਦੀ ਨਿਸ਼ਾਨੀ ਹੈ। ਫਿਰ ਬਗ ਜਿਉਂ ਲਾਏ ਬਹਿ ਨਿਤ ਧਿਆਨਾ, ਬਗ ਜਿਉਂ ਲਾਏ ਬਹਿ ਨਿਤ ਧਿਆਨਾ। ਜਾਂ ਮੈਂ ਸਮਝ ਗਿਆ ਕਿ ਸਮਾਂ ਹੋ ਗਿਆ, ਇਹ ਸਿਰੋਂ ਪਾਓ ਵੀ ਸਮੇਂ ਦਾ ਸੂਚਨਾ ਹੈ। ਮੈਂ ਹੁਣ ਛੇਤੀ ਕਰ ਦੇਣਾ, ਪਰ ਸ਼ਬਦ ਤਾਂ ਪੂਰਾ ਜ਼ਰੂਰ ਕਰਾਂਗਾ, ਕਿਉਂਕਿ ਗੱਲ ਅਧੂਰੀ ਨਾ ਰਹਿ ਜਾਏ।
ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਦੇ ਅਭਿਮਾਨ ਕਰਨ ਵਾਲਿਆਂ ਨੂੰ, ਬਗਲਿਆਂ ਨੂੰ, ਪਖੰਡੀਆਂ ਨੂੰ ਕੀ ਮਿਲਦਾ? ਜੰਮ ਪਕੜਿਆ ਤਬ ਹੀ ਪਛਤਾਨਾ, ਜੰਮ ਪਕੜਿਆ ਤਬ ਹੀ ਪਛਤਾਨਾ। ਮੈਂ ਕਿਸੇ ਦੀ ਜ਼ਾਤ ਬਾਰੇ ਕੁਛ ਨਹੀਂ ਕਹਿੰਦਾ, ਕਿਉਂਕਿ ਮੇਰਾ ਬਾਬਾ ਰੋਕ ਲਾਉਂਦਾ, ਨਾ ਇਹ ਨਹੀਂ ਕਹਿਣਾ। ਤੂੰ ਇਹ ਕਹਿਣਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੂੰ ਤਾਂ ਕਹਿਣਾ ਕਿ ਹੇ ਵਾਹਿਗੁਰੂ ਮੇਰੇ 'ਤੇ ਕਿਰਪਾ, ਮੇਰੇ ਵਿੱਚ ਨਾ ਇਹ ਔਗੁਣ ਆ ਜਾਣ। ਗੁਰੂ ਪਾਤਸ਼ਾਹ ਕਿਰਪਾ ਕਰਕੇ ਸਮਝਾਉਂਦੇ ਨੇ ਇਹਨਾਂ ਔਗੁਣਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ, ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ, ਬਿਨ ਸਤਿਗੁਰ ਸੇਵ ਮੁਕਤ ਨਾ ਹੋਈ, ਬਿਨ। ਹੁਣ ਗੁਰੂ ਦੀ ਸੇਵਾ ਕੀ ਹੈ? ਥੜੇ ਨੂੰ ਮੁੱਠੀਆਂ ਭਰਨੀਆਂ, ਪੀੜੇ ਨੂੰ ਮੁੱਠੀਆਂ ਭਰਨੀਆਂ? ਨਹੀਂ ਨਹੀਂ, ਜੋ ਕੁਝ ਗੁਰੂ ਜੀ ਕਹਿ ਰਹੇ ਨੇ ਉਹ ਮੰਨੋ। ਫਿਰ ਪਾਤਸ਼ਾਹ ਗਰੰਟੀ ਦਿੰਦੇ ਨੇ, ਗੁਰ ਪ੍ਰਸਾਦੀ ਮਿਲੈ ਹਰ ਸੋਈ, ਗੁਰ ਪ੍ਰਸਾਦੀ ਮਿਲੈ ਹਰ ਸੋਈ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਉਹ ਜੀ ਹੁਣ ਕਲਯੁੱਗ ਆ ਗਿਆ, ਗੁਰੂ ਜੀ ਕਹਿੰਦੇ ਨਾ ਨਾ ਕਲਯੁੱਗ ਦਾ ਕੋਈ ਦੋਸ਼ ਨਹੀਂ ਹੈਗਾ, ਇਹ ਦੋਸ਼ ਸਾਡਾ ਆਪਣਾ ਹੈ, ਬਹਾਨੇ ਨਾ ਬਣਾਓ, ਐਵੇਂ ਨਾ ਕਹੋ ਜੀ ਹੁਣ ਕਲਯੁੱਗ ਆ ਗਿਆ। ਗੁਰੂ ਕੇ ਸਿੱਖ ਲਈ ਕਦੇ ਕਲਯੁੱਗ ਨਹੀਂ ਆਉਂਦਾ, ਜਿਹੜਾ ਅੰਮ੍ਰਿਤ ਵੇਲੇ ਉੱਠੇਗਾ, ਇਸ਼ਨਾਨ ਕਰੇਗਾ, ਨਿਤਨੇਮ ਕਰੇਗਾ, ਜਿਹੜਾ ਗੁਰੂ ਜੀ ਦੇ ਦੱਸੇ ਹੋਏ ਚਾਰ ਕੰਮ ਰੋਜ਼ ਕਰੇਗਾ, ਉਹਦੇ ਨੇੜੇ ਕਲਯੁੱਗ ਨਹੀਂ ਆ ਸਕਦਾ। ਕੋਈ ਯੁੱਗ ਮਾੜਾ ਨਹੀਂ ਹੈਗਾ, ਹਰ ਯੁੱਗ ਵਿੱਚ ਗੁਰੂ ਮਤ ਦਿੰਦਾ, ਅਤੇ ਜਿਹੜੇ ਮਤ ਮੰਨ ਲੈਂਦੇ ਨੇ ਪਾਤਸ਼ਾਹ ਕਹਿੰਦੇ ਨੇ ਗੁਰਦਾਤਾ ਯੁੱਗ ਚਾਰੇ ਹੋਈ, ਗੁਰਦਾਤਾ ਯੁੱਗ ਚਾਰੇ ਹੋਈ। ਭਾਈ ਅਖੀਰ ਵਿੱਚ ਨਿਚੋੜ ਇਹ ਕੱਢਿਆ ਕਿ ਗੁਰਮੁਖ ਜਿਹੜਾ ਉਹ ਨਾ ਜਾਤਾਂ ਵਿੱਚ ਪੈਂਦਾ, ਨਾ ਪਾਤਾਂ ਵਿੱਚ ਪੈਂਦਾ, ਨਾ ਊਚ ਨੀਚ ਦੇ ਚੱਕਰ 'ਚ ਪੈਂਦਾ, ਉਹਨੂੰ ਤਾਂ ਨਾਮ ਹੀ ਚੰਗਾ ਲੱਗਦਾ। ਗੁਰਮੁਖ ਜਾਤ ਪਤ ਨਾਮੇ ਵਡਿਆਈ, ਸ਼ਾਇਰ ਕੀ ਪੁੱਤਰੀ। ਇਹ ਅੱਖਰ ਗੁਰਬਾਣੀ 'ਚ ਦੋ ਰੂਪਾਂ ਵਿੱਚ ਆਉਂਦਾ, ਸ਼ਾਇਰ ਵੀ ਆਉਂਦਾ, ਸ਼ਾਇਰ ਵੀ ਆਉਂਦਾ। ਜੇ ਸ਼ਾਇਰ ਹੋਵੇ ਤਾਂ ਉਹਦਾ ਮਤਲਬ ਹੈ ਕਵੀ, ਨਾਨਕ ਸ਼ਾਇਰ ਏਵ ਕਹਿਤ, ਅਤੇ ਜੇ ਸ਼ਾਇਰ ਹੋਵੇ ਤਾਂ ਫਿਰ ਸਮੁੰਦਰ। ਇਹ ਜਿਹੜੀ ਮਾਇਆ ਨਾ ਲਕਸ਼ਮੀ ਕਹਿੰਦੇ, ਜਿਹੜੇ 14 ਰਤਨ ਨਿਕਲੇ ਉਹਨਾਂ ਵਿੱਚ ਸਮੁੰਦਰ ਵਿੱਚੋਂ ਨਿਕਲੀ, ਇਸ ਲਈ ਇਹਨੂੰ ਸ਼ਾਇਰ ਕੀ ਪੁੱਤਰੀ ਕਹਿੰਦੇ ਨੇ। ਗੁਰਮੁਖ ਜਿਹੜਾ ਉਹ ਇਸ ਮਾਇਆ ਨੂੰ ਆਪਣੇ ਅੰਦਰੋਂ ਗੁਆਉਂਦਾ ਹੈ, ਇਹਦੀ ਪਕੜ ਛੱਡ ਦਿੰਦਾ ਹੈ, ਅਤੇ ਨਤੀਜਾ ਕੀ ਨਿਕਲਦਾ ਹੈ? ਨਾਨਕ ਬਿਨ ਨਾਵੇਂ ਝੂਠੀ ਚਤੁਰਾਈ, ਉਹ ਨਾਮ ਤੋਂ ਬਿਨਾਂ ਹੋਰ ਗੱਲਾਂ ਜਾਣਦਾ ਹੀ ਨਹੀਂ, ਉਸ ਨੂੰ ਨਾਮ ਨਾਲ ਹੀ ਪ੍ਰੀਤ ਪੈਦਾ ਹੋ ਜਾਂਦੀ। ਆਓ ਵੀਰ ਜੀ ਦੇ ਜੀਵਨ ਤੋਂ ਪ੍ਰੇਰਨਾ ਲਈਏ, ਔਰ ਗੁਰੂ ਅਮਰਦਾਸ ਜੀ ਦੇ ਇਹਨਾਂ ਬਚਨਾਂ ਨੂੰ ਯਾਦ ਰੱਖੀਏ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੇ ਗੁਰ ਨਾਲ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ, ਆਪ ਛੱਡ ਸਦਾ ਰਹੇ ਪਰਨੇ। ਪਰਨੇ ਦਾ ਮਤ ਸਮਝਣ, ਗੁਰੂ ਦੇ ਆਸ਼ਰੇ ਤੋਂ ਕਰ, ਆਪ ਛੱਡ ਸਦਾ ਰਹੇ ਪਰਨੇ, ਗੁਰਬਿਨ ਅਵਰ ਨਾ ਜਾਣੇ ਕੋਏ, ਕਹਿ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ। ਤੋ ਵੀਰ ਜੀ ਨੂੰ ਜੇ ਅਸੀਂ ਸਨਮੁਖ ਕਹਿ ਦੇਈਏ, ਗੁਰਮੁਖ ਕਹਿ ਦੇਈਏ, ਤਾਂ ਕੋਈ ਅਤਕਥਨੀ ਨਹੀਂ। ਆ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲਈਏ, ਔਰ ਗੁਰੂ ਕੀ ਬਾਣੀ ਸਾਡੇ ਕੋਲ ਮੌਜੂਦ ਹੈ, ਜੇ ਕਿਸੇ ਨੇ ਗੁਰੂ ਕੇ ਨਾਲ ਜੁੜਨਾ, ਪਰਮੇਸ਼ੁਰ ਨੂੰ ਪਾਉਣਾ, ਅਤੇ ਪੋਥੀ ਪਰਮੇਸ਼ੁਰ ਕਾ ਥਾਨ, ਪੋਥੀ ਪਰਮੇਸ਼ੁਰ ਕਾ ਥਾਨ,
साध संग मिल हर गुण गावे, साध संग मिल हर गुण गावे, साधु संग मिल पूरन ब्रह्म ज्ञान, पूरन ब्रह्म ज्ञान, समा हो चुका है। हाँ, जे किसी ने इस शब्द को फिर विचारना हो तो श्री गुरु ग्रंथ साहिब जी दे 229 अंग गौड़ी महला तीजा गुरु अमरदास जी के मुखारबिंद तो उच्चारण किया, क्योंकि अज ही दास ने रिकॉर्डिंग कराई, हिरदे विच पुड़ गया ते मन विच आ गया कि अज इसे शब्द की रोशनी विच वीर जसबीर सिंह जी के जीवन तो आपने प्रेरणा लेनी है। भुलां चुकां की खिमा बख्शनी, गज के फतेह गजाओ, वाहेगुरु जी का खालसा वाहेगुरु जी की। जान वालियां संगतां प्रति बेनती है, साडे विच धन धन श्री गुरु रामदास जी महाराज दे दर घर दे कीर्तनीए अति सत्कारयोग भाई ओंकार सिंह जी पहुँच चुके ने, जिन्हां ने 10 बजे तक आप संगतां दी कीर्तन द्वारा सेवा निभाउणी है। फिर भी जे बहुत जरूरी काम होवे, जिन्हां संगतां ने जाना है गुरु के लंगर छक के जाण दी कृपालता करनी, सब ते उत्तम हर की कथा नाम सुनत दर्द दुख लथा अति सत्कार योग ज्ञानी साहिब सिंह जी मारकंडे वालियां दा बहुत बहुत धन्यवाद। अज आपां 16 अगस्त 1944 माता पार्वती कौर जी पिता इंदर सिंह जी दे घर एक बच्चे ने जन्म लिया। जदों वो बच्चा कुछ दिनों दा होया उसका नाम रखिया गया, हुक्मनामे दे विच पहला अक्षर जजा आया ते माता पिता ने रिश्तेदारा ने नाम रखिया जसवीर सिंह। जदों वो वड्डे होए संत बाबा अतर सिंह जी मस्तूवाड़ा वालियां दे जीवन तो इन्ने प्रभावित होए, उन्होंने अपना सारा जीवन सिख पंथ की सेवा दे लई निशावर कर दिता। साडा फर्ज बनता है आपां सारे अज अपनियां झोलियां भर के जाइए, कुछ समा होर इस समागम विच हाजरियां भरीए। भाई साहब जी दे कीर्तन आरंभ करन तो पहलां इस पवित्र अस्थान गुरद्वारा साचा धन साहिब दे मुख सेवादार जो बाहर कनेडा गए हुए हैं पर जे पिछों प्रबंधक कमेटी है, उन्होंने सानू उन्हां दी जो गैर हाजिरी सी उसका कोई एहसास नहीं होण दिता। साडा भी फर्ज बनता है, असी उन्हां दा मान सन्मान करना चाहते हाँ। मैं बेनती करांगा सरदार अरविंदर सिंह जी जो कार्यकारी मुख सेवादार हैं इस अस्थान दे, उन्हां नूं बेनती है वह सन्मान प्राप्त करन। अते मैं सरदार बलविंदर सिंह जी जो इस गुरु घर दे सकत्तर हैं उन्हां दा आपदे वल्लों खास तौर पर धन्यवाद करदा, भावें कि गुरु घर दे कुछ असूल हुंदे हन कि स्टेज की सेवा इस तरह किसी बाहरले बंदे नूं दित्ती नहीं जा सकती, पर उन्होंने साडी बेनती नूं प्रवान किया है। साडा भी दिल करदा सी असी भाई जसवीर सिंह जी दीआं असीसां दे पात्र बणीए, उन्हां दा भी बहुत बहुत धन्यवाद। सो मैं बेनती करांगा सरदार अरविंदर सिंह जी बोले सो निहाल। एक होर बेनती, लुधियाने दे विच गुरद्वारा श्री गुरु सिंह सभा मॉडल टाउन एक्सटेंशन विखे हर साल भाई हरपाल सिंह जी खालसा
खालसा फर्नीचर परिवार वालों भाई जसवीर सिंह जी उन्होंने परिवार वालों रल के समुचियां संगतां दे सहयोग दे नाल तीन दिन का समागम अक्तूबर महीने विच कीता जांदा है। वो सारा समागम फास्टवे चैनल नंबर 405 तो जो रोजाना आप अपने घर दे विच लाइव प्रोग्राम वेखते हो सारा प्रोग्राम आप जी नूं बाद विच इश्तहारां राही SMS राही दस दिता जाएगा। आप जी ने उस समागम का भी आनंद माणना। बहुता समा आप जी का ना लवा। अति सत्कारयोग भाई ओंकार सिंह जी बेनती करांगा कीर्तन की आरंभता करन। वाहेगुरु जी का खालसा वाहेगुरु जी की फतेह। वाहेगुरु आए प्रभ शरणागति कृपा निध दयाल एक अखर हर मन बसत नानक होत निहार तुद आगे अरदास हमारी जियो पिंड सब तेरा कहु नानक सब तेरी वड्याई कोई नाउ न जाने मेरा से गुर सिख तन तन है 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 जिन गुर उपदेश सुनिया जिन गुर उपदेश सुनिया हर कने से गुर सिख तन तन है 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 जिन गुर उपदेश सुनिया हर कने जिन गुर उपदेश सुनिया हर कने से गुर सिख तन तन है से गुर सिख तन तन है से गुर सिख तन तन है से गुर सिख तन तन है।
गुर सतगुर नाम दृढ़ाया तिन हो मैं दुबदा पन्नी गुर सतगुर नाम दृढ़ाया तिन्हो मैं दुबदा पन्नी बिन हर नारै को मित्र नहीं विचार दिठा हर जनी हर लावे को मित्र नहीं विचार दिखा हर जनी विचार दिखा हर जनी विचार दिखा हर जनी से गुर सिख तन तन है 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 जिन गुर जिना गुरमुखा जिना गुर सिखा को हर संतुष्ट है तिन सतगुर की गल मनी आ चढ़ चवागण मन्नी
ਕੱਲੋਂ ਮੌਜੜੇ ਗੁਰਸਿੱਖ ਹਾਂ ਡਾਂਦੇ
ਨੱਕ ਕੰਨ ਹੱਥ ਦੇ ਪਾਰ ਉਚਾਂਦੇ ਦੇ ਪਾਰ ਉਚਾਂਦੇ ਦੇ ਪਾਰ ਉਚਾਂਦੇ
पर उपकार नो कर पार वसांदे कर पार वसांदे वतन पर उपकार नो वतन पर उपकार नो कर पार वसांदे मस्तक लगे साधरेन वड भाग जिनाने मस्तक लगे साधरेन वड भाग जिनाने मेरे खल्लोह माजड़े गुरसिख हांडांदे मेरे खल्लोह माजड़े गुरसिख हांडांदे मेरे खल्लोह माजड़े गुरसिख हांडांदे शब्द वड़े भाग गुरसिखा के शब्द वड़े भाग गुरसिखा के पढ़ो शब्द वड़े भाग गुरसिखा के जो गुर चरण सिख पढ़ते
तन तन भागत ना गुरमुख
ਪਾਦ ਗੁਰ ਸਿੱਖਾ ਕੇ ਜੋ ਗੁਰ ਚਰਨ ਸਿੱਖ ਪੜਤਿਆ ਸਤ ਗੁਰ ਤੁਠਾ ਗੁਰੂ ਨਾਨਕ ਸਤ ਗੁਰ ਤੁਠਾ ਗੁਰੂ ਕੀ ਸਾਜੀ ਸਤ ਸੰਗਤ ਸਾਹਿਬ ਦੇ ਚਰਨਾਂ ਵਿੱਚ ਮਹਾਨ ਗੁਰਸਿੱਖਾਂ ਨੂੰ ਯਾਦ ਕਰਦੇ ਅੱਜ ਸਾਰੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਪਾਠ ਸੁਣ ਗਾ ਰਹੇ ਹਾਂ। ਛੋਟਾ ਜਿਹਾ ਸ਼ਬਦ ਮੈਂ ਸਮਾਪਤੀ ਸਮੇਂ ਸਿਰ ਹੀ ਕਰ ਦੇਣੀ ਹੈ ਕਿਉਂਕਿ ਸਮਾਂ ਲੇਟ ਹੋ ਗਿਆ ਅਤੇ ਬਾਰਿਸ਼ ਦਾ ਮੌਸਮ ਵੀ ਹੈ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜੀ ਨੇ ਬੜੇ ਹੀ ਵਰਣਨ ਦੇ ਨਾਲ ਭਾਈ ਸਾਹਿਬ ਜੀ ਦਾ ਜੀਵਨ ਆਪ ਜੀ ਨੂੰ ਦਰਸਾਇਆ ਹੈ ਅਤੇ ਗੁਰਸਿੱਖੀ ਦਾ ਜੀਵਨ ਕਹਿੰਦਾ ਕੀ ਹੈ, ਗੁਰਸਿੱਖੀ ਦਾ ਜੀਵਨ ਦਰਸਾਉਂਦਾ ਕੀ ਹੈ। ਭਾਈ ਸਾਹਿਬ ਜੀ ਦਾ ਸਾਰਾ ਜੀਵਨ ਆਪਾਂ ਪੜ੍ਹੀਏ ਅਤੇ ਤਕਰੀਬਨ ਮੈਂ ਇਹ ਕਹਿ ਦਿੰਦਾ ਕਿ ਗੁਰਸਿੱਖਾਂ ਦੇ ਜੀਵਨ ਹੁੰਦੇ ਹੀ ਦੂਜਿਆਂ ਵਾਸਤੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜਾ ਜੀਵਨ ਦੂਜਿਆਂ ਨੂੰ ਸਮਰਪਿਤ ਹੋਵੇ ਨਾ ਉਹਨੂੰ ਹੀ ਗੁਰਸਿੱਖੀ ਦਾ ਜੀਵਨ ਆਖਦੇ ਹਨ। ਕਿੰਨੇ ਦੀਵੇ ਭਾਈ ਸਾਹਿਬ ਨੇ ਜਗਾਏ ਜਿਹੜੇ ਅੱਜ ਤੱਕ ਨਿਰੰਤਰ ਲੋ ਦੇ ਰਹੇ ਹਨ, ਆਪ ਜਗੇ ਹਨ ਅਤੇ ਗੁਰਸਿੱਖੀ ਦੇ ਧਨ ਦੇ ਨਾਲ ਦੂਜਿਆਂ ਨੂੰ ਵੀ ਜੋੜ ਰਹੇ ਹਨ, ਦੂਜਿਆਂ ਨੂੰ ਵੀ ਵੰਡ ਰਹੇ ਹਨ। ਇਹੋ ਹੀ ਹੈ ਗੁਰਸਿੱਖੀ ਦਾ ਜੀਵਨ। ਗੁਰੂ ਰਹਿਮਤ ਕਰੇ, ਦਇਆ ਕਰੇ, ਉਹਨਾਂ ਦੇ ਜੀਵਨ ਦਾ ਕਿਨਕਾ ਕੁ ਮਾਤਰ ਸਾਡੇ ਜੀਵਨ ਵਿੱਚੋਂ ਵੀ ਦਿਸੇ। ਐਸੀ ਸਤਿਗੁਰੂ ਜੀ ਬਖਸ਼ਿਸ਼ ਸਾਰਿਆਂ 'ਤੇ ਕਰਨ, ਜਿੰਨੇ ਆਪਾਂ ਬੈਠੇ ਉਹਨਾਂ ਦੀ ਯਾਦ ਵਿੱਚ, ਉਹਨਾਂ ਦਾ ਪਰਿਵਾਰ ਅਤੇ ਮੇਰੇ ਬਹੁਤ ਹੀ ਸਤਿਕਾਰਤ ਵੀਰ ਹਰਪਾਲ ਸਿੰਘ ਜੀ, ਜਿਹੜਾ ਉਹਨਾਂ ਦੇ ਪਿਆਰ ਦੇ ਨਾਲ, ਉਹਨਾਂ ਦੀ ਵਿਚਾਰਧਾਰਾ ਦੇ ਨਾਲ ਬੜਾ ਹੀ ਪਿਆਰ ਮਾਣ ਰੱਖਦੇ ਹਨ। ਗੁਰੂ ਰਹਿਮਤ ਕਰੇ ਸਾਡੇ ਸਾਰਿਆਂ 'ਤੇ, ਸਾਹਿਬ ਦੀ ਬਖਸ਼ਿਸ਼ ਵਰਤੇ, ਆਪਾਂ ਵੀ ਗੁਰੂ ਵਾਲੇ ਬਣ ਕੇ ਜੀਵਨ ਜੀਵੀਏ, ਸਿਰਫ ਗੱਲਾਂ ਕਰਨ ਤੱਕ ਸੀਮਤ ਨਾ ਰਹਿ ਜਾਈਏ। ਸਾਡੇ ਸਾਹਮਣੇ ਸਾਰਾ ਭਾਈ ਸਾਹਿਬ ਜੀ ਦਾ ਜੀਵਨ ਹੈ, ਉਹਦੇ ਤੋਂ ਕੁਝ ਸਿੱਖੀਏ, ਉਸ ਤਰ੍ਹਾਂ ਦਾ ਜੀਵਨ ਜਿਉਣ ਦੀ ਕੋਸ਼ਿਸ਼ ਕਰਿਆ ਕਰੀਏ। ਗੁਰੂ ਸਾਡੇ ਸਾਰਿਆਂ 'ਤੇ ਤਰਸ ਕਰੇ, ਆਪਾਂ ਵੀ ਗੁਰੂ ਵਾਲੇ ਬਣ ਕੇ ਜੀਵੀਏ। ਆਓ ਇਹ ਸ਼ਬਦ ਪੜ੍ਹੀਏ, ਇਸ ਤੋਂ ਬਾਅਦ ਸਮਾਪਤੀ ਕਰੀਏ। ਕੋਈ ਰਸਨਾਵਾਂ ਜਿੰਨਾ ਰਵੇ ਜੀ। ਗੁਰੂ ਨਾਨਕ ਸਤ ਗੁਰ ਤੁਠਾ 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 ਸਭੇ ਕਾਜ ਸੋਹੇ ਲੜੇ ਥੀਏ ਸਭੇ ਕਾਜ ਸੋਹੇ ਲੜੇ ਥੀਏ ਸਭੇ ਕਾਜ ਸੋਹੇ ਲੜੇ ਸਤ ਗੁਰ ਤੁਠਾ ਗੁਰੂ ਨਾਨਕ ਸਤ ਗੁਰ ਤੁਠਾ ਗੁਰੂ ਨਾਨਕ ਸਤ ਗੁਰ ਤੁਠਾ ਗੁਰੂ ਨਾਨਕ ਸਤ ਗੁਰ ਤੁਠਾ ਕਰਨ ਸੁਵੰਨੀ ਖੜ ਰਤਨ ਜੜਾਵੀ ਰਤਨ ਜੜਾਵੀ ਰਨ ਸੁਵੰਨੀ ਖੜ
ਸਾਧਨ ਜੜਾਰੀ ਹਰ ਪ੍ਰੇਮ ਪੁਰਖ ਮਨ ਮੁਖਾ ਕਲੀ ਮਹੱਲਾ ਤੀਜਾ ਅਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜਿਆ ਵਧਾਇਆ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦ ਤਾਂ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ ਕਹੇ ਨਾਨਕ ਅਨੰਦ ਹੋ ਸਤਿਗੁਰੂ ਮੈਂ ਪਾਇਆ ਕਰੇ
साहिब क्या नहीं करते साचा नाम मेरा आधार साच नाम आधार मेरा जिन भुखा सब गवाइया कुर्बान किता गुरु कहो जिस दिया ए वडियाईया कह नानक सुनो संत शब्द तरो पिया साचा नाम मेरा आधार वाजे पंच शब्द कर सभागे हर सभागे शब्द वाजे कला जित कर तारिया पंच दूत दवस किवे काल कंठकार करम पाया तुझ जिन का से नाम हर के लागे कह नानक तस कहो आति करन हजवाजे सुनावट भाग्य हो सगल मनोरथ पूरे पार ब्रह्म प्रभ पाया इतने सगल विसूरे साजन पहसर से पूरे गुरु ते जानी सुनते पुनीत कहते पर सतगुरु रहे पर पूरे बिनवंत नानक गुर चरण लग वाजे अनहद पूरे बिनवंत नानक गुर चरण लग वाजे अनहद पूरे सलोक पवन गुरु पाणी पिता माता धरत महत दिवस रात दोय दाय दाया खेलै सगल जगत चंगियाईया बुरियाईया वाचे धर्म हदू करमी आपो अपनी के नेड़ै के दू जिने नाम ते आया गए मशक्कत का नानक ते मुख उजले केती छुटी नाल जिने नाम ते आया गए मशक्कत का नानक ते मुख उजले केती छुटी नाल वाहे गुरु जी का खालसा वाहे गुरु जी की फतेह।